मना मूर्खा बेचिया के तैनू नाम करतार दा भुल गया मिलिया कुदरती जन्म अनमोल हीरा पाईसार ना खाक विच रोल गया पशु ताए गा वक्त गवा के दियो सच झूठ जे तकड़ी तोल गया बाणी नाम दे बाज प्यार आवे बूटा तेरे नसीबा दा होल गया बूटा तेरे नसीबा दा होल गया डंडोत बंदनी अणक बार सर्ब कला समरथ डोलन तेरा को प्रभु नानक दी कर हाथ जो ही पासी चुल्लिया हनेरिया चंद्रे कलू ने जाल ताड़े साडिया पुलानू पुली शैन शाह असी खड़े आज दिन माने साडिया पुलानू पुली शैन शाह असी खड़े आज दिन माने तू तो नरवैर तेरा किस नाल वैर नी साडा ते सहारा कोई तेरे तो बगैर नी साडा ते सहारा कोई तेरे तो बगैर नी रेमता सागर तू दातिया वीर लाल मज कोई जानी साडिया पुलानू पुली शैन शाह असी खने आज जन माने असा दे प्यार वेखी ठुकरा ना देवी असा दे प्यार तेरा ना अंत कोई आवदा वीर लार मज कोई जाने साटिया पुलानू भुली शैन शाह असी खने आज जिन माने प्रहलाद वांगो काज तू सवार दे होया की गुना सानू आण के दीदार दे
आवी चो बचा ले तू मसूम मसी नहीं तो साड़ जाने सी नताने साड़िया बुलानू बुली शैन शाह असी खड़े आज जन माने पागो दे हमें दी बने फेरने एथे जेड़े लोग जरवाने साड़िया बुलानू बुली शैन शाह असी खड़े आज जन माने बोल जा करूर ताई मैल स्या काले तू परे मना लगाने साड़िया बुलानू बुली शैन शाह असी खड़े आज जन माने साड़िया बुलानू बुली शैन असी खड़े आज जन माने परम सम्मान योग गुरु की साजी नवाजी साध संगत जीओ आप जी दे दर्शन ददारियां दी खुशी अंदर फतेह अर्ज करन लगे हां। आस करदे पी आप योग उत्तर दे के धनवादी बनाओगे सारिया संगतां धन सतगुरु गुरु ग्रंथ साहिब महाराज नूं शीश झुकाओ ते प्यार सहित भेज के आखो जी वाहेगुरु जी का खालसा खालसा वाहेगुरु जी वाहेगुरु जी की फतेह। साहिब दी बाणी दा फरमान है नह सीतलंग चंद्र देव है नह सीतलंग बावन चंदन है नह सीतलंग सीत और तेन नानक सीतलंग साध सवजन है। चंद्रमा उत्ते अत दी ठंड हुंदी है बावन चंद्र भाव चिट्टा चंदन ओ भी बड़ा ठंडा दरख्त मनिया गया। सर्दी दी रुत जदों पोह माह दे दिन आउंदे आ अत दा पाला अत दा ककर पै रिहा हुंदा। साहिब कहिंदे ना ते चंद्रमा दी ठंड ने तैनू ठंडिया करना ही ना बावन चंदन ने सड़दे तपदे मन नू ठंडिया करना ही ना सर्दी दी रुत ने रिजदे मन नू ठंडिया करना ही नानक सीतलंग साध सवजने जो किसे रब दे प्यारे दे कोल बह के ठंड प्राप्त हुंदी है जो सत संगत विचों सानू ठंड मिलदी है और कितों नहीं मिलदी। मैं तुहाडे ते अपने भाग सवले समझदा जिन्हां नू कोल कलयुग दे भयानक समय अंदर ये संगत दीआं सभा घड़ियां दा समा प्राप्त होया। साडे तो पहला गुरु के कीर्तनीए आप जी नूं रब्बी बाणी अलाही बाणी दा कीर्तन सरवण करा रहे सी। बीत चुके समय दा मैं धन्नवाद करके उस काल पुरख वाहिगुरु दा धन्नवाद करा जिन्हां दी कृपा सानू हर साल इत्थे जुड़ बह के मिलन दा सतसंगत दा सुभाग समा प्राप्त हुंदा जिन्हां दी आपां मिठी याद विच जुड़ बैठे हां। संत ग्यानी महापुरश संत बाबा गुरबचन सिंह जी खालसा पिंडरां वाले जिन्हां दी गुरबाणी ने बड़ी उपमा कीती है हर हर जन दुई एक है
बिब विचार कछ नाहे जलती जलते उपज तरंग जो जल ही बिखे समाहे। संत बाबा गुरबचन सिंह जी खालसा पिंडरां वाले अति सत्कार जोग उन्हां दे पोतरे ज्ञानी अवतार सिंह जी संगत हजूरी च बैठे आ। मैं उन्हां दे सत पुरशां दे कोलों बचन सुने जिन्हां ने उन्हां दी संगत कीती आ। ज्ञानी गुरदेव सिंह जी इंग्लैंड विच रहिंदे हुण ते ओह चढ़ाई कर गए आ। तकरीबन 98 वरे दी उम्र सी। ਉਹ ਆਂਦੇ ਮੈਂ ਮਹਾਂਪੁਰਸ਼ਾਂ ਦੀ ਸੇਵਾ ਕਰਦਾ ਰਿਹਾ, ਗੜਵਈ ਦੀ ਸੇਵਾ ਕਰਦਾ ਹੁੰਦਾ ਸੀ, ਜਿਨ੍ਹਾਂ ਨੇ 27 ਵਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੀ ਕਥਾ ਕੀਤੀ ਤੇ ਇੱਕ ਇੱਕ ਪੰਕਤੀ ਦੇ 33-33 ਅਰਥ ਕੀਤੇ ਤੇ ਆਖਿਆ ਮਾਲਕਾ ਤੇਰੀ ਬਾਣੀ ਦੇ ਅਰਥ ਹੋਰ ਵੀ ਹੋਣਗੇ ਪਰ ਸਾਨੂੰ ਤੁਸੀਂ ਇੰਨੀ ਕੁ ਸੋਝੀ ਦਿੱਤੀ। 13 ਪ੍ਰਕਰਮਾਂ ਉਹ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹਰ ਰੋਜ਼ ਵੱਡੇ ਮਹਾਂਪੁਰਸ਼ ਕਰਿਆ ਕਰਦੇ ਸੀ। 5 ਪ੍ਰਕਰਮਾਂ ਸ੍ਰੀ ਨਿਸ਼ਾਨ ਸਾਹਿਬ ਦੀਆਂ ਵੀ ਕਰਿਆ ਕਰਦੇ ਸੀ। 1 ਪ੍ਰਕਰਮ ਉਹ ਪੂਰੇ ਗੁਰਦੁਆਰਾ ਸਾਹਿਬ ਦੀ ਕਰਿਆ ਕਰਦੇ ਸੀ। ਕਿਸੇ ਸੇਵਾਦਾਰ ਨੇ ਪੁੱਛਿਆ ਮਹਾਂਪੁਰਸ਼ੋ ਜਿਹੜੀ ਤੁਸੀਂ ਬਿਲਡਿੰਗ ਦੀ ਪੂਰੇ ਗੁਰਦੁਆਰੇ ਦੀ ਪ੍ਰਕਰਮਾ ਕਰਦੇ ਜੇ ਇਹਦਾ ਕੀ ਅਰਥ ਹੈ? ਉਹ ਕਹਿਣ ਲੱਗੇ ਜਿਹੜੇ ਗੁਰੂ ਕੇ ਸਿੱਖ ਬਾਣੀ ਪੜ੍ਹ ਰਹੇ ਹੁੰਦੇ ਆ ਜਿੰਨੀਆਂ ਪੋਥੀਆਂ ਜਿੰਨੇ ਸ਼ਸਤਰਾਂ ਸਾਰੀਆਂ ਦੀ ਪ੍ਰਕਰਮਾ ਹੋ ਜਾਂਦੀ ਆ, ਇਹ ਗੱਲਾਂ ਕਿਤਾਬਾਂ ਵਿੱਚੋਂ ਨਹੀਂ ਮਿਲਦੀਆਂ। ਉਹ ਕਹਿੰਦੇ ਗਿਆਨੀ ਗੁਰਦੇਵ ਸਿੰਘ ਕਹਿੰਦੇ ਮੈਂ ਚੌਰ ਸਾਹਿਬ ਦੀ ਸੇਵਾ ਨਿਭਾਇਆ ਕਰਦਾ ਸਾਂ ਤੇ ਮਹਾਂਪੁਰਸ਼ ਬਾਣੀ ਪੜ੍ਹਿਆ ਕਰਦੇ ਸੀ ਤੇ 2.5-3 ਅੰਗ ਹਰ ਰੋਜ਼ ਪੜ੍ਹਿਆ ਕਰਦੇ ਸੀ ਤੇ 2.5-3 ਘੰਟੇ ਲਾ ਦਿਆ ਕਰਦੇ ਸੀ 2.5-3 ਅੰਗ ਪੜ੍ਹਨ ਨੂੰ। ਦਰਸ਼ਨ ਦੇਖਤ ਦੋਖ ਨਸੈ, ਦਰਸ਼ਨ ਦੇਖਤ ਦੋਖ ਨਸੈ, ਦਰਸ਼ਨ ਦੇਖਤ ਦੋਖ ਨਸੈ, ਕਭੂ ਨਾ ਹੋ ਦ੍ਰਿਸ਼ਟ ਅਗੋਚਰ ਜੀ ਕੈ ਸੰਗ ਬਸੈ, ਕਭੂ ਨਾ ਹੋ ਦ੍ਰਿਸ਼ਟ ਅਗੋਚਰ ਜੀ ਕੈ ਸੰਗ ਬਸੈ। ਬਿਲਾਵਰ ਰਾਗ ਦੀ ਬਾਣੀ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਿ ਸਹਿ ਨਾ ਚੂਕੈ, ਗੁਰ ਇਹ ਭੇਦ ਬਤਾਵੈ, ਗੁਰ ਇਹ ਭੇਦ ਬਤਾਵੈ, ਗੁਰ ਇਹ ਭੇਦ ਬਤਾਵੈ। ਇੱਕ ਇੱਕ ਪੰਕਤੀ ਨੂੰ ਕਈ ਕਈ ਵਾਰਾਂ ਪੜ੍ਹਨ, ਅਸੀਂ ਕਈ ਵਾਰਾਂ ਇਸ਼ਨਾਨ ਕਰਦੇ ਜਪਜੀ ਸਾਹਿਬ ਪੜ੍ਹ ਜਾਂਦੇ ਤੇ ਪਤਾ ਉਦੋਂ ਲੱਗਦਾ ਜਦੋਂ ਸਲੋਕ ਪੜ੍ਹਦੇ ਵੀ ਜਪਜੀ ਸਾਹਿਬ ਪੜ੍ਹ ਲਿਆ, ਪਰ ਉਹ ਕਿੰਨਾ ਗੌਹ ਦੇ ਨਾਲ ਕਿੰਨਾ ਧਿਆਨ ਰੱਖ ਕੇ ਗੁਰਬਾਣੀ ਨੂੰ ਪੜ੍ਹਿਆ ਕਰਦੇ ਸੀ। ਗਿਆਨੀ ਜੀ ਦੱਸ ਰਹੇ ਇੱਕ ਦਿਨ ਮੇਰੇ ਕੋਲ ਪਿੰਡਰਾਂ ਵਿਖੇ ਸਹਿਬਨ ਗਲਤੀ ਹੋ ਗਈ, ਮੈਂ ਬਹੁਤ ਛੋਟਾ ਸਾਂ ਤੇ ਮੈਨੂੰ ਕੋਲ ਬੁਲਾ ਕੇ ਬਾਂਹ ਤੋਂ ਫੜ ਕੇ ਕਹਿਣ ਲੱਗੇ ਪਚੰਗੀਆ ਤਿੰਨਾਂ ਲੋਕਾਂ ਵਿੱਚ ਕੀ ਹੋ ਰਿਹਾ ਉਹ ਸਾਡੇ ਸਾਹਮਣੇ ਆ, ਅੱਜ ਤੋਂ ਬਾਅਦ ਗਲਤੀ ਨਹੀਂ ਕਰਨੀ। ਕਿੰਨੀ ਉੱਚੀ ਅਵਸਥਾ ਦੇ ਉਹ ਮਾਲਕ ਸਨ ਗਿਆਨੀ ਪ੍ਰੀਤਮ ਸਿੰਘ ਜੀ, ਜਿਸ ਵੇਲੇ ਜਿਹੜੇ ਉਸ ਵੇਲੇ ਲਖਾਰੀ ਦੀ ਸੇਵਾ ਕਰਿਆ ਕਰਦੇ ਸੀ, ਉਹ ਵੀ ਇੰਗਲੈਂਡ ਵਿਖੇ ਰਹਿੰਦੇ ਆ। ਮੈਨੂੰ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਖੇਲਾ, ਜਿਨ੍ਹਾਂ ਨੇ ਇੱਥੇ ਬੜੀ ਵਾਰ ਆਉਣ ਦਾ ਹੁਕਮ ਦਿੱਤਾ ਪਰ ਸਮਾਂ ਐਰਕੀ ਬਣਿਆ, ਉਹਨਾਂ ਦੇ ਪਿਆਰ ਦਾ ਸਦਕਾ ਸੀ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ। ਤੋ ਮੈਂ ਉਹਨਾਂ ਦੇ ਸੰਗ ਗਿਆਨੀ ਜੀ ਦੇ ਦਰਸ਼ਨ ਕੀਤੇ, ਗਿਆਨੀ ਪ੍ਰੀਤਮ ਸਿੰਘ ਜੀ ਆਂਦੇ ਮੈਂ ਲਖਾਰੀ ਦੀ ਸੇਵਾ ਕਰਿਆ ਕਰਦਾ ਤੇ ਮਹਾਂਪੁਰਸ਼ਾਂ ਦਾ ਵੱਡਿਆਂ ਦਾ ਇਸ਼ਨਾਨ ਕਰਾਇਆ ਕਰਦਾ ਸਾਂ। ਇੱਕ ਦਿਨ ਮੈਨੂੰ ਉਹਨਾਂ ਗੁੱਸੇ ਵਿੱਚ ਆ ਕੇ ਝਿੜਕਤਾ ਤੇ ਮੈਂ ਇਸ਼ਨਾਨ ਦੀ ਸੇਵਾ ਕਰਾਉਣ ਗਿਆ ਹੀ ਨਹੀਂ, ਮੈਂ ਰੁੱਸ ਕੇ ਬਹਿ ਗਿਆ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਲਖਾਰੀ ਰੁੱਸ ਗਿਆ ਤੇ ਮਹਾਂਪੁਰਸ਼ ਮੇਰੇ ਕਮਰੇ ਦੇ ਗਾੜੀ ਆ ਕੇ ਕਹਿਣ ਲੱਗੇ ਲਖਾਰੀਆ ਮੈਨੂੰ ਇਕਰਾ ਮਾਫ ਕਰ ਦੇ। ਗੁਰੂ ਕੇ ਸਿੱਖੋ ਕਹਿੰਦੇ ਮੈਂ ਕੀ ਆਖਣਾ ਸੀ, ਮੈਂ ਨੀਵੀ ਪਾ ਕੇ ਖਲੋ ਗਿਆ। ਕਹਿਣ ਲੱਗੇ ਉਹਨਾਂ ਚਿਰ ਤੇਰੇ ਬੂਹੇ ਦੇ ਗਾੜੀਓ ਅਸੀਂ ਜਾਣਾ ਨਹੀਂ, ਜਿੰਨਾ ਚਿਰ ਇਹ ਨਾ ਆਖੇਗਾ ਤੈਨੂੰ ਅਸੀਂ ਮਾਫ ਕੀਤਾ। ਇੰਨੀ ਉੱਚੀ ਅਵਸਥਾ ਪ੍ਰਾਪਤ ਕਰਕੇ ਨਿਮਰਤਾ ਕਿੰਨੀ, ਗੁਰੂ ਕਿਰਪਾ ਕਰੇ। ਆਓ ਉਹਨਾਂ ਦਾ ਜਨਮ ਦਿਹਾੜਾ ਯੂਪੀ ਦੀਆਂ ਭਾਗਾਂ ਵਾਲੀਆਂ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ ਜੇ। ਇੱਕ ਕਵਿਤਾ ਵਿੱਚ ਉਹਨਾਂ ਦੀ ਉਸਤਤ ਜੋੜੀ ਇੰਜ ਬਿਆਨ ਕਰ ਰਹੀ ਹੈ। ਮੁਖੀ ਬਾਰਵੇਂ ਜੋ ਟਕਸਾਲੀ ਪੂਰੇ ਬ੍ਰਹਮ ਗਿਆਨੀ ਗੁਰਮਤ ਦੀ ਮਰਿਆਦਾ ਜੀਨਾ ਜੀਵਨ ਦੇ ਵਿੱਚ ਮਾਨੀ ਓ ਦਮ ਦਮੀਟ
दुनिया विच रचना गए संत ज्ञानी गुरबचन सिंह जी पर उपकार कमा गए गुरमत दी मर्यादा जीना जीवन दे विच मानी ओ तम दमी तक साल ताई जो दुनिया विच रचना गए संत ज्ञानी गुरबचन सिंह जी पर उपकार कमा गए सदा निर्वैर संत जी सिदको जरा न डोले बोला अंदर परी बुलंदी सत बचन सद बोले ओ रहू सरवना बेच गूंज दी जेड़ी कथा सुना गए संत ज्ञानी गुरबचन सिंह जी पर उपकार कमा गए पढ़ के अर्थां दा सी बोध करोंदे लंकारां नूं चढ़ के ओ मैक फुलवाणी सदा रहूंगी जो फुलवाणी लागे संत ज्ञानी गुरबचन सिंह जी पर उपकार कमा गए ओहो मरती रीत अल्प आहार सुल्प सी निंदरा दया क्षमा तन प्रीत ओ मार्ग दर्शन पणि संत जी शुद्ध पूर्ण पागे संत ज्ञानी गुरबचन सिंह जी पर उपकार कमागे सेवा मां पुरखानी कर दे जीवन अंदर बचन कमा के पवसा कर चो तर गे ओ रहू सरवना बिच गूंज दी जेड़ी कथा सुना गए संत ज्ञानी गुरबचन सिंह जी पर उपकार कमा गए पंचम गुरु बयानन लिखे शेर गुरजंत सिंह की चार वेद ना जानन हो जून अनती पंद्रह हाण नू जोती जोत मला गए संत ज्ञानी गुरबचन सिंह जी पर उपकार कमा गए संत सरण जो आवे जी हां मनोरथ जी हां मनोरथ कर आराधे सो संतन ते पावे संतन ते पावे रूड़ो ठाकर किते रूड़ो कह गया सोने रूड़ो ठाकर किते किते वासना आवे हर सो कुछ करे जे हर क्या संता पावे परमेश्वर ओ करंदा जेड़े ओदे प्यारे नु पौंदा आओ सतगुरु कृपा करे मैं किसे इतिहास दी लड़ी आरंभ करा बड़े इतिहास कौमां दी जिंद जान ते पथ प्रदर्शक होया करदे आ जो समय समय ते डिगदी ढहिंदी डोलदी कौम नू ओदे गौरमई विरसे तो जाणू करवा के ओनू सच्ची गवाही दी प्रेरणा दे के जागरूक करन ते उस नू लड़ मरन ते कुछ कर गुजरन दे समर्थ बनाउण लई ताकत रखदे हन सिख कौम नू अपने अदुती ते वडमुल्ले इतिहास उत्ते माण है जेदा दुनिया भर विच कोई सानी नहीं अज मैं तुहाडी सेवा विच बाबा बंदा सिंह बहादुर दा प्रसंग रखण दा नमाना यतन करूंगा असीस दियो कुछ कह सकीए
जिस बंदे दी मैं गल करन लगा ए गुरु गोबिंद सिंह महाराज दे पिछले पीरियड विच होया। जदों महाराज दखण नदेड़ दी धरती नूं गया, कश्मीर एदा इलाका सी, रजौरी एदा पिंड प्यासकर लिखदे आ, राजपूतां दे घर दा एदा जन्म सी जिहदा गुरमत दे नाल कोई तलक नहीं। 46 वरे ए जीविया ते जवान उम्र दे विच एक बैरागी साधु दा ए चेला बन गया ते चेला बन दा कारण इनू जिंदगी दे मोड़ तो एक सट वजी। शिकार खेड़द्या हिरनी नू तीर मारिया, जदों उहदा पेट चाक कीता उहदे गर्भ विच्चों दो बच्चे निकले जिहड़े ज्यादा चिर जी ना सके। इनू बड़ा पछतावा लगा, यह एक बैरागी साधु दा चेला बन गया। यह साधुआं दा चुंड राम थमण दे मुकाम उत्ते बहुत वड्डा समागम सी, यह साधु दे नाल उस समागम विच चले गया। इहदा उत्थे जाके मन ना भतीजिया, इन्हें उस साध दा पल्ला छड़ता ते एक नवा गुरु धारण कर लिया। फिर जदों दूजी वार किसी समागम ते गए, इहदा उहदे ते भी मन ना भतीजिया, इन्हें एक होर नवा गुरु धारण कर लिया। उहदा नां इतिहास विच औगण नाथ आउंदा है, पंचवटी महाराष्ट्र नासिक दे रहण वाला सी। उहने बड़े वीर वस कीते सी, बड़ियां रिधियां सिधियां उहदे कोल सी, इन्हें उहदी सेवा कीती। वह मरण तो पहला वह जंत्रा मंत्रा की पोथी इहनू सौंप गया। इत्थे बड़ा प्रसिद्ध होया, गदावरी दे कंडे ते दखण देड़ दी धरती ते इहदा आश्रम सी। इन्हें बड़ियां रिधियां सिधियां वस कर लिया, लोग इहदी पूजा बड़ी करन लगे। इधर कलगीधर पातशाह महाराज जदों बहादुर शाह दे नाल दखण देड़ नूं गए ना, महाराज नूं उहदी निजत विच फर्क जापिया। सतगुरु ने अपना टेंट उतों वखरा कर लिया, क्योंकि जिहड़े उहने वादे कीते सी ना, महाराज जे तुसी मेरी बादशाह बनण विच मदद करो ते जिन्हां ने तुहानूं कष्ट पहुंचाया सारिआं नूं फड़ के मैं तुहाडे हवाले ते करूंगा, भावें किन्ने भी उच्चे अहुदे ते क्यों ना होए। साहिब गुरु गोबिंद सिंह दीआं फौजां दी मदद लै के तारा आजम नूं जित के बहादुर शाह दा लकब लै के दिल्ली दे तख्त उत्ते बैठा। इधर गुरु गोबिंद सिंह दे नाल जदों दखण देण नूं गया, अपने मंत्री मंडल विच घिर गया ते जिहड़े गुरु नाल कीते वादे सी उहनां तों मुकरी गया। अज वी मैं वेख्या वोटां दे समें लीडर जनता नाल वादे कुछ होर करके जांदे आ, पर जदों नूं अहुदा प्राप्त हो जांदा उह सब कुछ भुल भल जांदे आ। बहादुर शाह वी इस तरह ही कीता, अपने मंत्री मंडल च घिर गया ते वादे कीतिआं तों भुल ही गया। ते महाराज दे गाड़ी इक हीरा रख्या, पिया हीरा ले लो ते चुप कर जो। मरण हीरा वगा के नदी विच मारिया, आख्या वे बहादुर शाह तू ए दुनिया खरीद सकदा पर गोबिंद सिंह नूं नहीं। मरण ने अपना टेंट इत्थों वखरा कर लिया। सियाल दे दिन सन ते महाराज इहदे डेरे ते चले गए। इहदे चेलिआं ने इहदा नाम माधो दास रख्या सी ते गए तां ਕਿ ਮਹੰਤ ਜੈਤ ਰਾਮ ਨੇ ਗੁਰੂ ਗੋਬਿੰਦ ਸਿੰਘ ਨੂੰ ਇਹ ਗੱਲ ਦੱਸਤੀ, ਮਹਾਰਾਜ ਇੱਥੇ ਇੱਕ ਬੈਰਾਗੀ ਸਾਧੂ ਦਾ ਡੇਰਾ ਜੇ ਵੇਖਿਓ ਕਿਤੇ ਉਧਰ ਨਾ ਚਲ ਜਿਓ। ਉਹਨਾਂ ਆਖਿਆ ਕਿਉਂ? ਹਾਂਦਾ ਮਹਾਰਾਜ ਬੰਦੇ ਦੀ ਬਿਜਤੀ ਬੜੀ ਕਰਦਾ ਜੇ, ਪਹਿਲੋਂ ਤੇ ਪਲੰਘ ਤੇ ਬਿਠਾ ਲੈਂਦਾ ਫਿਰ ਚੁੱਕ ਕੇ ਪਲੰਘਾ ਮੂਧਾ ਕਰਦਾ। ਕਹਿੰਦਾ ਜੇ ਤੈਨੂੰ ਮੇਰੇ ਕੋਲ ਬਚਣ ਦੀ ਜਾਚ ਨਹੀਂ ਸੀ ਤੇ ਫਿਰ ਸਾਧ ਕਿਉਂ ਬਣਿਆ ਸਾਂ? ਹਾਂਦਾ ਮਹਾਰਾਜ ਬੜਾ ਬੇਪਤ ਕਰਕੇ ਬੰਦੇ ਨੂੰ ਡੇਰੇ ਚੋਂ ਕੱਢਦਾ ਜੇ। ਇਹ ਗੱਲ ਜੈਤ ਰਾਮ ਨੇ ਗੁਰੂ ਗੋਬਿੰਦ ਸਿੰਘ ਨੂੰ ਮਹਾਰਾਜ ਨੂੰ ਦੱਸ ਦਿੱਤੀ। ਮਹਾਰਾਜ ਨੇ ਆਖਿਆ ਵੀ ਜਿਹੜਾ ਏਦਾਂ ਕਰਦਾ ਇਹਦਾ ਮਤਲਬ ਵੀ ਇਹ ਬਹੁਤ ਤਕੜਾ ਵਾ ਤੇ ਤਗੜੇ ਤੇ ਵਿਗੜੇ ਬੰਦੇ ਤੇ ਮੈਨੂੰ ਚਾਹੀਦੇ ਆ, ਜਿਨ੍ਹਾਂ ਨੂੰ ਫੜ ਕੇ ਮੈਂ ਬੰਦਿਆਂ ਬਣਾ ਦਿਆਂ। ਕਿਉਂਕਿ ਗੁਰੂਆਂ ਦਾ ਮੁੱਢ ਤੋਂ ਸਿਧਾਂਤ ਸੀ, ਜੇ ਉਹਨਾਂ ਨੇ ਕੌਡੇ ਰਾਕਸ਼ਸ਼ ਨੂੰ ਫੜਿਆ ਸਿੱਖੀ ਦਾ ਪ੍ਰਚਾਰਕ ਬਣਾ ਕੇ ਰੱਖ ਦਿੱਤਾ, ਜੇ ਸੱਜਣ ਠੱਗ ਨੂੰ ਫੜਿਆ ਸੱਜਣ ਠੱਗ ਨੂੰ ਮਾਰਨੇ ਸੱਜਣ ਸੰਤ ਬਣਾ ਕੇ ਰੱਖ ਦਿੱਤਾ। ਮਹਾਰਾਜ ਕਹਿਣ ਲੱਗੇ ਵੀ ਇਹੋ ਦੇ ਬੰਦੇ ਤੇ ਸਾਨੂੰ ਚਾਹੀਦੇ ਆ। ਇਹਦੇ ਡੇਰੇ ਤੇ ਚਲੇ ਗਏ। ਮਹਾਰਾਜ ਇਹ ਡੇਰੇ ਵਿੱਚ ਮਾਧੋ ਦਾਸ ਆਪ ਨਹੀਂ ਸੀ, ਆਪ ਇਹ ਗਦਾਵਰੀ ਦੇ ਕੰਢੇ ਤੇ ਗਿਆ ਸੀ। ਡੇਰੇ ਵਿੱਚ ਇਹਦੇ ਚੇਲੇ ਸਨ। ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੇਖਿਆ
ਉਹਨਾਂ ਨੂੰ ਐਂ ਲੱਗਿਆ ਵੀ ਜਿਸ ਤਰ੍ਹਾਂ ਕਿਸੇ ਰਿਆਸਤ ਦਾ ਬਾਦਸ਼ਾਹ ਆ ਗਿਆ ਹੋਵੇ। ਮਹਾਰਾਜ ਲਾਬਾਸ ਕਰਕੇ ਬਾਦਸ਼ਾਹ ਵਰਗੇ ਸਨ, ਮਨ ਕਰਕੇ ਉਹ ਪਖੀਰਾਂ ਵਰਗੇ ਸਨ। ਉਹਨਾਂ ਨੂੰ ਐਂ ਲੱਗਾ ਵੀ ਜਿੱਦਾਂ ਕੋਈ ਪਲੰਘੇ ਤੇ ਆ ਕੇ ਸ਼ਹਿਜ਼ਾਦਾ ਬਹਿ ਗਿਆ। ਨਾਲ ਸਤਿਗੁਰਾਂ ਦੇ ਸ਼ਸਤਰਧਾਰੀ ਸਿੰਘ ਸਨ। ਸਿੰਘਾਂ ਨੇ ਗੁਰੂ ਦੇ ਕੋਲੋਂ ਆਗਿਆ ਲੈ ਕੇ ਆਂਦੇ ਅੱਖੇ ਇੱਥੇ ਕਿਸੇ ਨੇ ਬੱਕਰਾ ਚੜਾਇਆ ਸੀ ਤੇ ਸਿੰਘਾਂ ਨੇ ਗੁਰੂ ਕੋਲੋਂ ਇਜਾਜ਼ਤ ਲੈ ਕੇ ਭਾਵੇਂ ਸਾਰੇ ਸਰੋਤੇ ਸਾਰਾ ਸਿੱਖ ਜਗਤ ਨਾਲ ਸਹਿਮਤ ਨਹੀਂ, ਪਰ ਇਤਿਹਾਸ ਇਸ ਨੂੰ ਤਸਦੀਕ ਕਰਦਾ ਹੈ ਕਿ ਇੱਥੇ ਬੱਕਰਾ ਝਟਕਿਆ ਗਿਆ। ਸੰਤ ਮਹਾਂਪੁਰਸ਼ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੈਂ ਉਹਨਾਂ ਦੀ ਕਥਾ ਵਿੱਚ ਬਚਨ ਸੁਣੇ ਆ। ਇੱਕ ਵਾਰ ਕਲਗੀਧਰ ਪਾਤਸ਼ਾਹ ਮਹਾਰਾਜ ਸ਼ਿਕਾਰ ਖੇਡ ਕੇ ਆਏ ਤੇ ਕੇਸੋ ਦਾਸ ਪੰਡਿਤ ਨੇ ਆਖਿਆ, ਮਹਾਰਾਜ ਦੇਵਤਿਆਂ ਨੂੰ ਪੂਜਣ ਦਾ ਵੇਲਾ ਤੇ ਤੁਸੀਂ ਆ ਜਾਨਵਰ ਮਾਰ ਕੇ ਲਏ ਜੇ। ਮਹਾਰਾਜ ਕਹਿਣ ਲੱਗੇ, ਸਿੰਘੋ ਘੋੜਿਆਂ ਦੀਆਂ ਕਾਠੀਆਂ ਨਾਲੋਂ, ਹਾਥੀਆਂ ਦੀਆਂ ਹੋਲਿਆਂ ਦੇ ਨਾਲੋਂ ਜਾਨਵਰਾਂ ਨੂੰ ਖੋਲ੍ਹ ਦਿੱਤਾ ਜਾਏ। ਜਦੋਂ ਉਹ ਖੋਲ੍ਹੇ ਉਹ ਸਾਰੇ ਦੇ ਸਾਰੇ ਜਿੰਦਾ ਹੋ ਗਏ। ਗੁਰੂ ਨੇ ਕਿਉਂ ਕੀਤਾ? ਇਹ ਸਿੱਖ ਦਾ ਫਰਜ਼ ਹੀ ਨਹੀਂ ਬਣਦਾ। ਜਿਹੜਾ ਗੁਰੂ ਮਾਰਦਾ ਨਾ, ਉਹ ਜਵਾਲਣ ਦੀ ਸ਼ਕਤੀ ਪਹਿਲਾਂ ਵਿੱਚ ਰੱਖਦਾ, ਪੰਜਾਂ ਦੇ ਸਿਰ ਕੱਟ ਕੇ ਉਹਨਾਂ ਨੂੰ ਫੇਰ ਸੰਜੀਤ ਕਰ ਦੇਣਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੱਡੀ ਕਰਾਮਾਤ ਸੀ। ਕੋਈ ਦੁਨੀਆਂ ਦਾ ਪੀਰ ਪੈਗੰਬਰ ਵਲੀ ਔਲੀਆ ਇਸ ਤਰ੍ਹਾਂ ਕਰ ਨਾ ਸਕਿਆ। ਇੱਕ ਇੱਕ ਬੰਦੇ ਦੇ ਦਸ ਦਸ ਗੁਰੂ ਹੋਇਆ ਕਰਦੇ ਸੀ। ਜੇ ਗੁਰੂ ਇਤਰਾਂ ਨਾ ਕਰਦੇ ਤੇ ਅੱਜ ਅਸੀਂ ਇਤਰਾਂ ਦੇ ਨਾ ਹੁੰਦੇ। ਗੁਰੂ ਦੀ ਗੱਲ ਨੂੰ ਗੁਰੂ ਦੀ ਮਤ ਨਾਲ ਹੀ ਸਮਝਿਆ ਜਾ ਸਕਦਾ ਹੈ। ਤੋ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਹਦੀ ਸੁੱਧੀ ਆਤਮਾ ਨੂੰ ਝੰਜੋੜਨ ਵਾਸਤੇ ਕੌਤਕ ਕੀਤਾ। ਜਦੋਂ ਇਹਦੇ ਚੇਲਿਆਂ ਨੇ ਵੇਖਿਆ ਤੇ ਉਹਨਾਂ ਜਾ ਕੇ ਮਾਧੋ ਦਾਸ ਨੂੰ ਦੱਸਿਆ ਵੀ ਤੂੰ ਇੱਥੇ ਸਮਾਧੀ ਲਾ ਕੇ ਬੈਠਾ ਤੇ ਤੇਰਾ ਡੇਰਾ ਸਾਰਾ ਭ੍ਰਿਸ਼ਟ ਕਰਤਾ ਈ। ਉਹਨੇ ਆਖਿਆ ਕਿਨ? ਉਹਨੇ ਆਖਿਆ ਇੱਕ ਸ਼ਹਿਜ਼ਾਦਾ ਕਿਸਮ ਦਾ ਆਦਮੀ ਆ ਕੇ ਬਹਿ ਗਿਆ ਤੇਰੇ ਪਲੰਘੇ ਤੇ, ਸਾਰੇ ਡੇਰੇ ਵਿੱਚ ਖੂਨ ਖਰਾਬਾ ਹੋ ਗਿਆ। ਇਹਨੂੰ ਬੜਾ ਗੁੱਸਾ ਚੜਿਆ। ਇਹਨੇ ਜਿਹੜੇ ਵੀਰ ਵਸ ਕੀਤੇ ਸੀ ਨਾ ਸਾਰਿਆਂ ਨੂੰ ਇਕੱਠਿਆਂ ਕੀਤਾ। ਇਹਨੇ ਆਖਿਆ ਮਾਰੋ ਉਸ ਬੰਦੇ ਨੂੰ ਪਟਕਾ ਕੇ ਪਲੰਘੇ ਤੋਂ ਥੱਲੇ ਜਿਹੜਾ ਮੇਰੇ ਆ ਕੇ ਆਸਣ ਤੇ ਬਹਿ ਗਿਆ। ਵੀਰਾਂ ਨੇ ਬੜਾ ਜ਼ੋਰ ਲਾਇਆ ਪਰ ਉਹਨਾਂ ਦੇ ਕੋਲੋਂ ਪਲੰਘਾ ਹਿੱਲਿਆ ਤੱਕ ਨਹੀਂ। ਉਧਰ ਅਨੰਤ ਸ਼ਕਤੀਆਂ ਦੇ ਮਾਲਕ ਕਲਗੀਧਰ ਪਾਤਸ਼ਾਹ ਪਲੰਘੇ ਤੇ ਬੈਠੇ ਸੀ, ਆਮ ਮਨੁੱਖ ਨਹੀਂ ਸੀ। ਉਹਨੇ ਸੋਚਿਆ ਵੀ ਜਿਹੜਾ ਮੇਰੇ ਵੀਰਾਂ ਦੇ ਕੋਲੋਂ ਪਲੰਘਾ ਹਿੱਲਿਆ ਤੱਕ ਨਹੀਂ, ਇਹਦਾ ਮਤਲਬ ਵੀ ਉਹ ਬਹੁਤ ਵੱਡੀ ਤਾਕਤ ਦਾ ਮਾਲਕ ਆ ਗਿਆ। ਦੌੜਿਆ ਦੌੜਿਆ ਡੇਰੇ ਚ ਆਪ ਆ ਗਿਆ, ਸਾਰਾ ਡੇਰਾ ਵੇਖਿਆ। ਇਹਨੇ ਸੋਚਿਆ ਵੀ ਪਹਿਲਾਂ ਇਹਨਾਂ ਦੇ ਲੀਡਰ ਨੂੰ ਹੀ ਮਿਲਣਾ ਚਾਹੀਦਾ। ਮਹਾਰਾਜ ਦੇ ਸਾਹਮਣੇ ਆ ਕੇ ਖਲੋ ਗਿਆ। ਸਤਿਗੁਰੂ ਕਹਿਣ ਲੱਗੇ, ਆ ਵੀ ਤੈਨੂੰ ਮਿਲਣ ਵਾਸਤੇ ਆਏ ਆ। ਉਹਨੇ ਆਖਿਆ ਮਿਲਣ ਦੀ ਗੱਲ ਤੇ ਬਾਅਦ ਚ ਕਰਾਂਗੇ, ਜੋ ਤੁਸੀਂ ਇਹ ਕੀਤਾ ਇਹਦਾ ਜਵਾਬ ਦਿਓ। ਮੈਂ ਤੁਹਾਨੂੰ ਪਤਾ ਨਹੀਂ, ਮੈਂ ਇੱਕ ਵੈਸ਼ਨੂ ਤੇ ਵਿਰਾਗੀ ਹਾਂ ਤੇ ਤੁਸੀਂ ਇੱਥੇ ਆ ਕੇ ਖੂਨ ਖਰਾਬਾ ਕਰਦਾ ਜੇ। ਮਹਾਰਾਜ ਕਹਿਣ ਲੱਗੇ ਵੀ ਖੂਨ ਤੇ ਔਸ ਨਿਕਲ ਡੁੱਲਿਆ ਤੇ ਤੇਰਾ ਆਸ਼ਰਮ ਤੇ ਬਹੁਤ ਦੂਰ ਆ, ਬਹਿਣ ਵਾਲੀ ਜਗ੍ਹਾ ਤੱਕ ਤੇ ਖੂਨ ਆਇਆ ਨੀਗਾ, ਤੇ ਤੇਰਾ ਆਸ਼ਰਮ ਕਿਸ ਤਰ੍ਹਾਂ ਭ੍ਰਿਸ਼ਟ ਹੋ ਗਿਆ। ਉਹਨੇ ਆਖਿਆ ਮਹਾਰਾਜ ਜਿੱਥੇ ਖੂਨ ਡੁੱਲ ਜੇ ਉਹ ਸਾਰੀ ਧਰਤੀ ਅਪਵਿੱਤਰ ਹੋ ਜਾਂਦੀ ਆ, ਇਹ ਆਸ਼ਰਮ ਮੇਰੇ ਰਹਿਣ ਦੇ ਕਾਬਲ ਦਾ ਹੀ ਨਹੀਂ ਰਹਿ ਗਿਆ। ਮਹਾਰਾਜ ਹੱਸ ਪਏ ਤੇ ਕਹਿਣ ਲੱਗੇ ਵੀ ਆ ਗਿਆ ਪਕੜ ਵਿੱਚ। ਕਹਿਣ ਲੱਗੇ ਉਹ ਜਿਹੜਾ ਤੇਰਾ ਆਸ਼ਰਮ ਇਸ ਦੇਸ਼ ਦੀ ਧਰਤੀ ਤੇ ਆ ਨਾ? ਕਹਿਣ ਲੱਗਾ ਜੀ ਹਾਂ। ਮਹਾਰਾਜ ਕਹਿੰਦੇ ਖੂਨ ਉਧਰ ਡੁੱਲਿਆ, ਆਸ਼ਰਮ ਇੱਧਰ ਭ੍ਰਿਸ਼ਟ ਹੋ ਗਿਆ, ਤੇ ਤੇਰਾ ਆਸ਼ਰਮ ਤੇ ਦੇਸ਼ ਦੀ ਧਰਤੀ ਤੇ ਹੈ ਨਾ, ਤੇ ਇਸ ਦੇਸ਼ ਦੀ ਧਰਤੀ ਤੇ ਬੇਗਨਾਹਾਂ ਦੇ ਖੂਨ ਦੇ ਦਰਿਆ ਵਹਿਣ ਡਿਆ, ਉਹ ਤੇਰਾ ਆਸ਼ਰਮ ਕਿਤਨਾ ਸੁੱਚਾ ਰਹਿ ਗਿਆ। ਅੱਖਾਂ ਖੁੱਲ ਗਈਆਂ ਦਾ ਮਹਾਰਾਜ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਹੈ ਕੌਣ ਜੀ? ਇਹਦਾ ਜਵਾਬ ਸਤਿਗੁਰਾਂ ਨੇ ਆਪਣਾ ਪਰਚੇ ਦੇ ਕੇ ਨਹੀਂ ਦਿੱਤਾ। ਉਹਨਾਂ ਆਖਿਆ ਮੈਂ ਉਹ ਹਾਂ ਜਿਹਨੂੰ ਤੂੰ ਜਾਣਦਾ, ਮੈਂ ਕਿਹਨੂੰ ਜਾਣਦਾ? ਮੇਰੇ ਕਲਗੀਧਰ ਪਾਤਸ਼ਾਹ ਇਹਦੇ ਜਨਮ ਤੋਂ ਲੈ ਕੇ ਜਿੱਥੇ ਜਿੱਥੇ ਜੋ ਜੋ ਇਹ ਕੰਮ ਕਰਦਾ ਰਿਹਾ ਸਾਰਾ ਸੀਨ ਇਹਦੀਆਂ ਅੱਖਾਂ ਦੇ ਸਾਹਮਣੇ ਖੋਲ ਕੇ ਇੰਜ ਸੁਣਾ ਰਹੇ। ਯਾਦ ਕਰ ਪਹਿਲਾਂ ਤੂੰ ਪੁਣਸ ਦੇਸ਼ ਨੂੰ, ਦੇਸ਼ ਛੱਡ ਆ ਗਾ
इथे परदेश खानदान मल्ली लीगा मार साधुआ कख रेण दिता नी हंकार साधुआ याद कर पहला तो पुड़स देश नो देश छड आ गया इथे परदेश नो खानदान मल्ली लीगा मार साधुआ कख रेण दिता नी हंकार साधुआ बच्चिया सिखाते तेनू दया करनी छता तू शिकार साधुआ कख रेण दिता नी हंकार साधुआ धर्म पिछे छता फुला दे जनू मिट्टी च मला लिया हुसन तेज नू हो गया पीण खंबा दी उडार साधुआ कख रेण दिता नी हंकार साधुआ बाल दंड लेते जिवें पूरन जती गुरु बाजो तेरी सदा गुरु बाजो तेरी सदा होनी नी गति जानकी नू गुरु लिया तार साधुआ कख रेण दिता नी हंकार बंदगी गवाले सदा छत्ती साल दी हो खुश नहीं गई तो कर तार साधुआ कख रेण दिता नी हंकार साधुआ पंज पांड होए जां बली दे जेड़ दे हार गए सकरवाना पाशा खेड़ दे ओ चूहे चहराली उन्ना नार साधुआ कख रेण दिता नी हंकार साधुआ पुछ ले तू जाके जा फरीद शेख नो रेख विच जसन लगाता मेख नो चिड़िया मारे की उडार साधुआ कख रेण दिता नी हंकार साधुआ यूसुफ हुसन विकिया बाजार विच बाण बारदा एक अट्टी मुल प्या बाजार साधुआ कख रेण दिता नी हंकार साधुआ सत्ता बलवंडा जो गुरु के रंग सी रुस तुरे गुरु नालो रुस तुरे गुरु करो होके बागी सी सिखनू बजाउणी आ गई तार साधुआ कख रेण दिता नी हंकार साधुआ सब नाल हुंदी ए फकीरी औखी जी आ गल्ला नाल दुनिया बणाउंदी सौखी जी फोकियां फड़ाना मैं बीमार साधुआ कख रेण दिता नी हंकार साधुआ जोगी वाला फेरा जोगी वाला फेरा असी पाके चले सुखी वसो सुखी तुसी वसो दे पले ओ मोन सिंह गुरु नी तियार साधुआ कख रेण दिता नहीं हंकार साधुआ आंदा मैं पूछना चाहना भी तुसी है कौन जी महाराज कहन लगे अंतर ध्यान होके वेख महाराज जान गए भी ये तपस्वी या बंदगी वाला कोई आम मनुख नहीं गा
ਜਦੋਂ ਉਹਨੇ ਅੰਤਰ ਧਿਆਨ ਹੋ ਕੇ ਵੇਖਿਆ ਤੇ ਕਹਿਣ ਲੱਗਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਕਹਿਣ ਲੱਗੇ ਹਾਂ ਤੂੰ ਕੌਣ? ਆਂਦਾ ਮਹਾਰਾਜ ਪਹਿਲੋ ਦਿਨ ਮਾਧੋ ਦਾਸ ਬਰਾਗੀ ਤੇ ਜਿੰਨੇ ਗਨਾਹ ਜੁੜੇ ਸੀ ਨਾ ਮੇਰੇ ਇਸ ਨਾਂ ਨਾਲ ਜੁੜੇ ਸੀ। ਮਹਾਰਾਜ ਦੇ ਚਰਨ ਫੜ ਕੇ ਆਂਦਾ ਮਹਾਰਾਜ ਅੱਜ ਤੋਂ ਮੈਂ ਤੁਹਾਡਾ ਬੰਦਾ ਬਣ ਗਿਆ। ਮਹਾਰਾਜ ਕਹਿਣ ਲੱਗੇ ਜੇ ਸਾਡਾ ਬੰਦਾ ਬਣਨਾ ਹੀ ਨਾ ਫਿਰ ਸਾਡੀ ਤੈਨੂੰ ਸ਼ਰਤ ਵਿੱਚੋਂ ਲੰਘਣਾ ਪੈਣਾ। ਸਿੰਘੋ ਇਹ ਸ਼ਰਤ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਸਾਡੇ ਸਭਨਾਂ ਤੇ ਲਾਈ ਜੇ ਚਾਹੁੰਦੇ ਨਾ ਤੇ ਬੰਦਾ ਸਿੰਘ ਨੂੰ ਆਪਣੇ ਨਾਲ ਉਤਰਾ ਵੀ ਤੋਰ ਸਕਦੇ ਸੀ। ਉਹਨੇ ਆਖਿਆ ਜੇ ਸਾਡਾ ਬੰਦਾ ਘੋਣਾ ਹੀ ਤੇ ਫਿਰ ਤੈਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਪਊਗਾ। ਇਤਿਹਾਸ ਪ੍ਰੇਰਨਾ ਸਰੋਤ ਹੁੰਦੇ ਆ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ ਵੱਡਿਆਂ ਵਡੇਰਿਆਂ ਦਾ ਇਤਿਹਾਸ ਸੁਣ ਕੇ ਸਾਡੇ ਮਨਾਂ ਵਿੱਚ ਤਬਦੀਲੀ ਆਉਣੀ ਚਾਹੀਦੀ ਹੈ। ਵੈਸੇ ਤੇ ਇੱਥੇ ਬਹੁਤਾ ਕਹਿਣ ਦੀ ਲੋੜ ਕਿਉਂ ਨੀ ਕਿਉਂਕਿ ਮਹਾਂਪੁਰਸ਼ਾਂ ਵੱਡੇ ਮੈਨੂੰ ਦੱਸ ਰਹੇ ਸੀ ਘਰ ਵਾਲੇ ਵੀ ਇੱਥੇ ਵੱਡੇ ਮਹਾਂਪੁਰਸ਼ ਆਪ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਸ੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ, ਉਹਨਾਂ ਨੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਆਉਣ ਵਾਲੀ ਪੀੜ੍ਹੀ ਨੂੰ ਬੇਨਤੀ ਕਰੂੰਗਾ ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਨਾ ਛਕਿਆ। ਵਿਸਾਖੀ ਦਾ ਦਿਹਾੜਾ ਆ ਰਿਹਾ, ਨਗਰੇ ਪੁਣੇ ਦੀ ਜੂਠ ਲਾ ਕੇ ਤੇ ਗੁਰੂ ਗੋਬਿੰਦ ਸਿੰਘ ਦੇ ਨਾਦੀ ਪੁੱਤਰ ਬਣੋ। ਅੰਮ੍ਰਿਤ ਪੀਵੋ ਸਦਾ ਸਦਾ ਚਿਰ ਜੀਵੋ ਚਿਰ ਜੀਵੋ। ਜਿਨ੍ਹਾਂ ਨੇ ਸਦਾ ਵਾਸਤੇ ਜੀਣਾ ਨਾ ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਕਦੋਂ ਛਕੋਗੇ ਜੇ ਕਿਤੇ ਇਹ ਮਨੁੱਖਾ ਜਨਮ ਲੈ ਕੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਨਾ ਛਕਿਆ ਤੇ ਸੱਜਣੋ ਹੋਰ ਤੇ ਕੋਈ ਵੀ ਜੂਨ ਨਹੀਂ ਦੱਸੀ ਇਹ ਦਾਤ ਪ੍ਰਾਪਤ ਕਰ ਲਾਂਗੇ। ਇੱਥੋਂ ਮੁਰਾਦਾਬਾਦ ਤੋਂ ਬਹੁਤ ਗੱਡੀਆਂ ਜਾਂਦੀਆਂ, ਇੱਕ ਗੱਡੀ ਨਿਕਲ ਗਈ ਨਾ ਤੇ ਦੂਜੀ ਫੜ ਲਾਂਗੇ ਤੇ ਦੂਜੀ ਨਿਕਲ ਗਈ ਤੇ ਤੀਜੀ ਫੜ ਲਾਂਗੇ ਤੇ ਜੇ ਇਹ ਮਨੁੱਖਾ ਜਨਮ ਦੀ ਗੱਡੀ ਨਿਕਲ ਗਈ ਨਾ ਤੇ ਸੱਜਣੋ ਮੁੜ ਕੇ ਨਹੀਂ ਜੇ ਆਉਣੀ। ਗੁਰਬਾਣੀ ਕਬੀਰ ਮਾਨਸ ਜਨਮ ਦੁਲੰਭ ਹੈ। ਕੋਈ ਨਹੀਂ ਦੁਲੰਭ ਕਿਹਾ ਗਿਆ ਜਿਹੜੀ ਚੀਜ਼ ਮੁੜ ਕੇ ਲੱਭੇ ਨਾ। ਕਬੀਰ ਮਾਨਸ ਜਨਮ ਦੁਲੰਭ ਹੈ ਕੋਈ ਨਾ ਹੋਏ ਨਾ ਬਾਰੰਬਾਰ ਜੋ ਫੜ ਫੜ ਪੱਕ ਭੋਏ ਗਿਰੇ ਬੋਹਰ ਨਾ ਲਾਗੇ ਬੋਹਰ ਨਾ ਲਾਗੇ ਡਾਰ। ਮਾਰੇ ਕਹਿੰਦੇ 84 ਲੱਖ ਜੂਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਕਈ ਤੇ 84 ਨੂੰ ਨੀ ਮੰਨਦੇ, ਆਂਦੇ ਛਕੋ ਛਕਾਓ 84 ਕਿਹਨੇ ਵੇਖੀ ਹੈ, ਪਰ ਇਹ ਗੁਰਬਾਣੀ ਦੱਸ ਰਹੀ ਹੈ ਗੁਰੂ ਕੀ 84 ਲੱਖ ਜੂਰ ਸਮਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁਕੈ ਸੋ ਆਏ ਜਾਏ ਦੁੱਖ ਪਾਏਦਾ। ਤੇ ਡੰਡੇ ਕਿਹੜੇ ਤੇ ਖਲੋਤੇ ਸੱਜਣੋ ਕਦੇ ਸੋਚਿਆ ਜੀ? ਅਖੀਰਲੇ ਡੰਡੇ ਤੇ ਖਲੋਤੇ ਅਖੀਰਲੇ ਤੇ। ਇੱਕ ਪਾਸੇ 84 ਦਾ ਘੋਰ ਕੁੰਭੀ ਨਰਕ ਹੈ ਤੇ ਇੱਕ ਪਾਸੇ ਸੱਚਖੰਡ ਹੈ ਤੇ ਜੂਨ ਇਹੋ ਹੀ ਹੈ ਮਨੁੱਖਾ ਜੂਨ ਜਿਹਦੇ ਵਿੱਚ ਅਸੀਂ ਇਸ 84 ਦੇ ਗੇੜ ਤੋਂ ਬਚ ਸਕਦੇ ਹਾਂ। ਸਤਿਗੁਰ ਕੇ ਜਨਮੇ ਗਮਨ ਮਟਾਇਆ। ਜਦੋਂ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੋਗੇ ਨਾ ਤੁਹਾਡੇ ਜਿੰਨੇ ਜ਼ਿੰਦਗੀ ਦੇ ਕੀਤੇ ਹੋਏ ਪਾਪ ਆ, ਭਾਵੇਂ ਕੋਈ ਬੱਚਾ ਭਾਵੇਂ ਜਵਾਨ ਭਾਵੇਂ ਕੋਈ ਬਜ਼ੁਰਗ ਆ, ਸਾਰੇ ਦੇ ਸਾਰੇ ਉਹ ਧੁੱਪ ਜਾਣਗੇ। ਮੈਂ ਕਈ ਵੇਖਿਆ 70-75 ਵਰੇ ਦੀ ਉਮਰ ਬਜ਼ੁਰਗਾਂ ਦੀ ਉਮਰ ਹੁੰਦੀ ਆ, ਉਹਨਾਂ ਨੂੰ ਪੁੱਛੀਦਾ ਬਾਪੂ ਅੰਮ੍ਰਿਤ ਛਕਿਆ ਕਿ ਨਹੀਂ ਅਜੇ? ਨਹੀਂ ਪੁੱਤਰ ਅਜੇ ਤਾਂ ਨਹੀਂ ਛਕਿਆ। ਤੇ ਹੁਣ ਮੈਂ ਛਕ ਲਈਏ ਫਿਰ? ਕਹਿੰਦਾ ਨਹੀਂ ਪੁੱਤਰ ਹੁਣ ਤੇ ਗਾਂਹ ਜਾ ਕੇ ਛਕਾਂਗੇ। ਗਾਂਹ ਜਾ ਕੇ ਗਾਂਹ ਸਾਡੇ ਵਾਸਤੇ ਧਰਮਰਾਜ ਖੰਡਾ ਬਾਟਾ ਨਹੀਂ ਲੈ ਕੇ ਬੈਠਾ ਵੀ ਜਿਹੜਾ ਸਾਨੂੰ ਅੰਮ੍ਰਿਤ ਛਕਾਊਗਾ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ।
ਹੁਕਮ ਕੀ ਹੈ ਮਨ ਭਾਵਦੇ ਰਾਹੇ ਭੀੜੇ ਰਾਹੇ ਭੀੜੇ ਅੱਗੇ ਜਾਵਣਾ ਉੱਥੇ ਚਲਾਕੀ ਨਹੀਂ ਚੱਲਣੀ ਵੀ ਮੈਂ ਇਸ ਗੇਟ ਥਾਂ ਨੰਗ ਜੂਗਾ ਨਹੀਂ ਰਾਹੇ ਭੀੜੇ ਅੱਗੇ ਜਾਵਣਾ ਨੰਗਾ ਨੰਗਾ ਦੋਜ ਚਾਲਿਆ ਤਾਂ ਦਿਸੇ ਖੜਾ ਡਰਾਵਣਾ ਕਰ ਔਗਣ ਪਛੋਤਾਵਣਾ ਉੱਥੇ ਤੇ ਫਿਰ ਪਛਤਾਵਾ ਹੀ ਪੱਲੇ ਪੈਣਾ ਜਦੋਂ ਜਮਾਂ ਨੇ ਫੜਿਆ ਇਸ ਕਰਕੇ ਭਾਈ ਖੰਡੇ ਬਾਟ ਦਾ ਅਮਰ ਜ਼ਰੂਰ ਛਕੋ ਪਹਿਲਾਂ ਅੰਮ੍ਰਿਤ ਕਲਗੀਧਰ ਪਾਤਸ਼ਾਹ ਨੇ ਪਿਆਰੇ ਦਇਆ ਸਿੰਘ ਨੂੰ ਛਕਾਇਆ ਸੀ ਸਭ ਤੋਂ ਅਖੀਰਲਾ ਅੰਮ੍ਰਿਤ ਉਸ ਮਾਧੋ ਦਾਸ ਨੂੰ ਆਪਣੇ ਹਸਤ ਕਮਲਾਂ ਨੇ ਛਕਾ ਕੇ ਉਹਦਾ ਨਾਮ ਬੰਦਾ ਸਿੰਘ ਬਹਾਦਰ ਰੱਖਿਆ ਮੇਰੇ ਪਾਤਸ਼ਾਹ ਅੰਮ੍ਰਿਤ ਛਕਾ ਕੇ ਆਪਣੇ ਆਸਣ ਨੂੰ ਆ ਗਏ ਆ ਸਭ ਕੁਛ ਛੱਡ ਕੇ ਮਗਰੇ ਹੀ ਬੰਦਾ ਸਿੰਘ ਆ ਗਿਆ ਕਿਉਂਕਿ ਗੁਰੂ ਦਾ ਹੋ ਚੁੱਕਾ ਸੀ ਜਿੰਨਾ ਚਿਰ ਵਿਆਹ ਇਹਨੇ ਬੜਾ ਜੁੜ ਕੇ ਇੱਥੇ ਬੰਦਗੀ ਕੀਤੀ ਇੱਧਰ ਵਜ਼ੀਰ ਖਾਂ ਦੇ ਇਕੱਲੇ ਹੋਏ ਦੋ ਪਠਾਣ ਜਿਹਨਾਂ ਨੂੰ ਉਹਨੇ ਹਦਾਇਤ ਕੀਤੀ ਸੀ ਵੀ ਜਿੰਨੀ ਜਗੀਰ ਆਖੋ ਓਨੀ ਤੁਹਾਡੇ ਨਾਂ ਲਾ ਦੇਣਾ ਜਿੰਨਾ ਪੈਸਾ ਆਖੋ ਓਨਾ ਹੀ ਢੇਰੀ ਕਰ ਦੇਣਾ ਪਰ ਕੋਈ ਨਾ ਕੋਈ ਢੰਗ ਬਣਾ ਕੇ ਗੁਰੂ ਗੋਬਿੰਦ ਸਿੰਘ ਨੂੰ ਜਾਨੋ ਮਾਰੋ ਉਹਨਾਂ ਆਖਿਆ ਇੰਨੀ ਜਗੀਰ ਜੋ ਖਰਾਬ ਕਰਨੀ ਹੂੰ ਇਹ ਤੇਰਾ ਮਕਸਦ ਕੀ ਆ ਉਹਨੇ ਆਖਿਆ ਬਹਾਦਰ ਸ਼ਾਹ ਦੀ ਦੋਸਤੀ ਗੁਰੂ ਗੋਬਿੰਦ ਸਿੰਘ ਨਾਲ ਬੜੀ ਵੱਧ ਗਈ ਹੈ ਤੇ ਕਿਵੇਂ ਬਹਾਦਰ ਸ਼ਾਹ ਫੜ ਕੇ ਮੈਨੂੰ ਗੁਰੂ ਗੋਬਿੰਦ ਸਿੰਘ ਦੇ ਹਵਾਲੇ ਨਾ ਕਰਦੇ ਜਿਹੜਾ ਮੈਂ ਪਾਪ ਕੀਤੇ ਉਹਦਾ ਡੰਨ ਮੈਨੂੰ ਭੁਗਤਣਾ ਪੈਣਾ ਉਹਨਾਂ ਆਖਿਆ ਉਹ ਕਦੇ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਉਹਨਾਂ ਆਖਿਆ ਉਹਨਾਂ ਦੇ ਪੰਜਵੇਂ ਗੁਰੂ ਵੇਲੇ ਜਹਾਂਗੀਰ ਨੇ ਚੰਦੂ ਦੇ ਕੋਲੋਂ ਜ਼ੁਲਮ ਕਰਾਏ ਤੇ ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਦੀ ਜੇਲ੍ਹ ਚੋਂ ਦਿੱਲੀ ਪਹੁੰਚੇ ਨਾ ਤੇ ਜਹਾਂਗੀਰ ਨੇ ਚੰਦੂ ਨੂੰ ਫੜ ਕੇ ਛੇਵੇਂ ਪਾਤਸ਼ਾਹ ਦੇ ਹਵਾਲੇ ਕਰਤਾ ਸੀ ਜਿਹੜੀ ਉਹ ਮੌਤੇ ਮਰਿਆ ਉਹ ਇਤਿਹਾਸ ਉਹਦੇ ਸਾਹਮਣੇ ਸੀ ਉਹਨੇ ਆਖਿਆ ਮੇਰਾ ਵੀ ਚੰਦੂ ਵਾਲਾ ਹੀ ਹਾਲ ਹੋਣਾ ਇਹ ਤੋਂ ਪਹਿਲਾਂ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਜਾਨੋ ਮਾਰ ਮੁਕਾਰੋ ਇਹ ਦਵੇਂ ਪਠਾਨ ਗੁੱਲ ਖਾਂ ਤੇ ਜਮਸ਼ੇਦ ਖਾਨ ਇਹ ਪਹਾੜੇ ਦੇ ਕਾਤਲ ਸੀ ਪੈਸਾ ਲੈ ਕੇ ਕਿਸੇ ਨੂੰ ਵੀ ਮਾਰ ਦਿੰਦੇ ਸੀ ਦਵੇਂ ਪਠਾਨ ਦਿੱਲੀ ਪਹੁੰਚੇ ਆ ਇੱਥੇ ਗੁਰੂ ਕੇ ਮਹਿਲ ਮਾਤਾ ਸੁੰਦਰੀ ਜੀ ਨੂੰ ਮਿਲੇ ਆ ਤੇ ਝੂਠ ਮਾਰ ਕੇ ਪਤਾ ਪੁੱਛ ਲਿਆ ਵੀ ਅਸੀਂ ਘੋੜਿਆਂ ਦੇ ਵਪਾਰੀ ਹਾਂ ਤੇ ਮਹਾਰਾਜ ਦੇ ਸ਼ਰਧਾਲੂ ਹਾਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ ਪਤਾ ਪੁੱਛ ਕੇ ਦੱਖਣ ਦੇਹੜ ਦੀ ਧਰਤੀ ਤੇ ਪਹੁੰਚ ਗਿਆ ਦੀਵਾਨ ਸੱਜਿਆ ਸੀ ਇਹ ਦਵਾਂ ਪਠਾਣਾਂ ਨੇ ਆ ਕੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ ਤੇ ਨਾਲ ਘਰ ਦੀ ਸੁੱਖ ਸਾਂਦ ਵੀ ਦੱਸਤੀ ਤੇ ਜਿਹੜੇ ਸਿੱਖ ਬੈਠੇ ਸੀ ਉਹਨਾਂ ਨੇ ਇਹ ਗੱਲ ਗੋਲੀ ਨਾ ਵੀ ਜਿਹੜੇ ਘਰ ਦੀ ਵੀ ਸੁੱਖ ਸਾਂਦ ਦੱਸਣ ਡੇ ਆ ਇਹਦਾ ਮਤਲਬ ਕਿ ਬਹੁਤ ਹੀ ਕੋਈ ਪੁਰਾਣੇ ਮਹਾਰਾਜ ਦੇ ਸੇਵਾਦਾਰ ਆ ਸ਼ਰਧਾਲੂ ਆ ਤੁਸੀਂ ਆਖੋਗੇ ਵੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਕਾਤਲਾਂ ਨੂੰ ਬੁੱਝ ਕਿਉਂ ਨਾ ਗਿਆ ਕੋਈ ਬੰਦਾ ਸਾਡੇ ਤੇ ਸਵਾਲ ਕਰ ਸਕਦਾ ਵੀ ਗੁਰੂ ਤੇ ਅੰਤਰਗਾਮੀ ਆ ਤੇ ਕਾਤਲ ਸਾਹਮਣੇ ਬੈਠੇ ਆ ਤੇ ਮਹਾਰਾਜ ਬੁੱਝਿਆ ਕਿਉਂ ਨਾ ਸਿੰਘੋ ਜਿਹਨੂੰ ਅਸੀਂ ਗੁਰੂ ਮੰਨਦੇ ਹਾਂ ਨਾ ਉਹ ਗੁਰੂ ਕਦੇ ਵੀ ਮੌਤ ਤੋਂ ਡਰਦਾ ਨਹੀਂ ਤੇ ਨਾ ਹੀ ਮੌਤ ਦੇ ਵਕਤ ਨੂੰ ਉਹ ਟਾਲਦਾ ਮਹਾਰਾਜ ਜਾਣ ਕੇ ਸੀ ਵੀ ਸਾਡੇ ਅੰਤ ਦਾ ਕਾਰਨ ਬਣ ਕੇ ਆਏ ਆ ਰੱਬੀ ਹੁਕਮ ਦੇ ਪਰਦੇ ਨੂੰ ਉਹਨਾਂ ਨੇ ਚੁੱਕਿਆ ਹੀ ਨਹੀਂ ਦੀਵਾਨ ਸਜਦਾ ਰਿਹਾ ਪਠਾਨ ਆਉਂਦੇ ਰਹੇ ਜਦੋਂ ਕੋਈ ਘਟਨਾ ਵਾਪਰਨੀ ਹੁੰਦੀ ਹੈ ਕੁਦਰਤ ਆਪਣੇ ਆਪ ਹੀ ਢੋ ਬਣਾ ਦਿੰਦੀ ਆ ਗੁੱਲ ਖਾਂ ਦਾ ਦਾਲ ਲੱਗ ਗਿਆ ਮਹਾਰਾਜ ਦੇ ਸੁੱਤਿਆਂ ਪਿਆ ਇਸ ਗੁੱਲ ਖਾਂ ਨੇ ਗਹਿਰਾ ਖੰਜਰ ਦਾ ਵਾਰ ਮਹਾਰਾਜ ਦੀ ਵੱਖੀ ਚ ਕਰ ਦਿੱਤਾ ਵਾਹਿਗੁਰੂ ਵਾਰ ਕਰਕੇ ਭੱਜਣ ਲੱਗਾ ਮੇਰੇ ਪਾਤਸ਼ਾਹ ਬਿਜਲੀ ਦੀ ਫੁਰਤੀ ਤਾਂ ਉੱਠੇ ਮਾਰੀ ਤਲਵਾਰ ਤੇ ਗੁੱਲ ਖਾਂ ਦਾ ਸਿਰ ਲਾ ਕੇ ਉਹ ਮਾਰਿਆ ਸੱਚ ਹੈ ਇੱਥੋਂ ਵੀ ਇੱਕ ਸਾਨੂੰ ਪ੍ਰੇਰਨਾ ਲੈ ਲੈਣੀ ਚਾਹੀਦੀ ਹੈ ਕਿ ਸਿੱਖ ਨੂੰ ਸ਼ਸਤਰਧਾਰੀ ਹੋਣਾ ਕਿਤਨਾ ਅਤਿ ਜ਼ਰੂਰੀ ਭਾਵੇਂ ਮਹਾਰਾਜ ਦੇ ਨਾਲ ਪਹਿਰੇ ਤੇ ਕਿੰਨੇ ਸੇਵਾਦਾਰ ਹੁੰਦੇ ਸੀ ਪਰ ਮੇਰੇ ਪਾਤਸ਼ਾਹ ਬੇਮਿਆਨ ਤਲਵਾਰ ਆਪਣੇ ਸਿਰਹਾਣੇ ਰੱਖ ਕੇ ਪਿਆ ਕਰਦੇ ਸੀ ਇੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਸਿੱਖ ਨੂੰ ਹਰ ਟਾਈਮ ਤਿਆਰ ਪਰ ਤਿਆਰ ਰਹਿਣਾ ਚਾਹੀਦਾ ਜੋ ਦਿੱਲੀ ਵਿੱਚ ਕਤਲੇਆਮ ਹੋਈ ਕਿਤਨਾ ਸਿੱਖਾਂ ਨੂੰ ਗਾਜਰਾਂ ਤੇ ਮੂਲੀਆਂ ਵਾਂਗੂ ਵੱਢ ਦਿੱਤਾ ਗਿਆ ਨੌਜਵਾਨ ਧੀਆਂ ਗੁੰਡੇ ਮਾਪਿਆਂ ਕੋਲ ਖਿੱਚ ਕੇ ਲੈ ਗਏ ਪੰਜ ਪੰਜ ਦਿਨ ਧੀਆਂ ਮਾਪਿਆਂ ਨੂੰ ਬਾਅਦ ਨਸੀਬ ਹੋਈਆਂ ਉਹਨਾਂ ਤੇ ਕੀ ਕਹਿਰ ਦੀ ਹਨੇਰੀ ਝੁੱਲੀ ਹੋਏਗੀ ਪੰਜ ਪੰਜ ਦਿਨ ਬਾਅਦ ਅੱਧ ਸੜੀਆਂ ਲਾਠਾਂ ਸਿੱਖਾਂ ਦੀਆਂ ਟਰੱਕਾਂ ਵਿੱਚੋਂ ਮਿਲੀਆਂ ਜਿਨ੍ਹਾਂ ਉੱਤੇ ਮੱਖੀਆਂ ਭਿਣਕ ਰਹੀਆਂ ਸਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਪਹਿਲਾਂ ਕਿਆ ਕਰਦੇ ਹੋ ਸਿੰਘੋ ਸ਼ਸਤਰਧਾਰੀ ਹੋ
जिथे दिल्ली विच इन्नी कतलेआम हुई उथे यूपी विच भी बहुत सिखां दा नुकसान होया। कानपुर की घटना है, संत बाबा ठाकुर सिंह जी खालसा पिंडरां वाले उथे कथा करन गए ते एक बहुत अमीर परिवार महापुरशां नूं अपने घर विच बुलाया, उन्हां नूं लंगर पानी छकाया ते जदों सरोपा भेट करन लगा ना ओदियां अखां विचों जार जार नीर जाण लगा ते कहन लगा महापुरशो जिथे तुसीं भी आके बैठे जे ना इत्थे मेरे घर विच आके संत बाबा जरनैल सिंह जी बैठे सी ते जदों मैं उन्हां नूं सरोपा भेट करन लगा सा ना उन्होंने मैनू दो बचन आखे सी जेदा करके मेरी जिंदगी ते मेरी इज्जत बच गई। महापुरश कहन लगे भी की बचन आखे सी, कहन लगे जदों मैं सरोपा भेट कर लगा ते मैनू कहन लगे सिखा तेरे घर दे विच कोई शस्त्र है? हां दा नहीं महापुरश, शस्त्र ते कोई नहीं। कहन लगे जे तेरे ते कोई चढ़ाई करके आ जे ओदे सिर में चुकिया टेलीविजन मारेगा कि फ्रिज मारेगा जी अंदर रखी। आंदा मैं क्या बोलते महापुरशां दे बिल्कुल ठीक हां, उन्हां दे बचन मेरे घर कर गए। आंदा मैं फिर कानून मुताबक लसंसी हथियार खरीदे अपनी स्वै रक्षा वास्ते। आंदा जदों कानपुर विच सिखां दे घरां नूं अगां लगन लगियां भांबड़ मचण लगे ट्रेनां च चढ़दे सिख ला के वढ दित्ते गए। आंदा एक चंडाल चौंकड़ी एक दुष्ट चौंकड़ी मेरे भी घर नूं आ पई। आंदा मेरे घर दे दा मुख दरवाजे दा जिंदरा उन्होंने तोड़ दिता। जे किते मैं महापुरशां दे बचन ना कमाए हुंदे ना मेरी नौजवान धीआं दी पत बर्बाद हो जांदी, मैं लुटे जाणे सी। शायद उस दिव्य आत्मा ने यह अंतर ध्यान होके वेख लिया भी इहदे नाल इह घटना वापरनी। आंदा जदों चंडाल चौंकड़ी अंदर आ वड़ी मैं अपने रिवालवर विचों गोली चलाई। आंदा जिहड़ा आगू मछलिया आउंदा सी ना जदों उहदी पुड़पड़ी जिथे वजी उह पुट्ठा होके उत्थे डिग पिया। आंदा उत्तों मेरे पुत्रां ने फायरिंग खोलती, बाबा जी साडे वेड़े च बस चपला ही रह गईआं बाकी कुछ भी नहीं सी। ते जाओ लोथां पईआं सी जिन्हां नूं गोलियां वज्जियां सी। शस्त्र के अधीन है राज जो ना पैरे जो ना पैरे तिस फिकरे ताज है। उन्हां दा ताज वेंदे जिहड़े कोल शस्त्र नहीं रखणगे। वाह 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 तो वावार करके भजन लगा, मन ने दो कदम नहीं जान दिता। दूजा भजन लगा ओनू तुहाडे अरगे सिंघां ने ढा लिया। जदों ओहदी तफ्तीश कीती पता लगा भी इहनां नूं सूबा सरहंद मजीद खां ने भेजिआ। जदों इस गल दा बंदा सिंह नूं पता लगा उहनें आखिआ मैं ते सोचदा सां भी जे किते मैं पंजाब हुंदा ते मैं वजीर खां नूं इस तरां ना करन दिंदा, पर मेरी मौजूदगी विच ही ओहदे वड्डे कल्ले होए कातलां ने एडा वड्डा हमला गुरू ते कर दित्ता। ए बड़ा जालम बंदा, ओनू दोहरा गुस्सा वजीद खां ते चढ़ गया, आपे तो बाहर हो गया। गुरु गोबिंद सिंह मरने अपनी गोद विच लैके एक हाथ मरने अपने जख्म ते रखिया ते बंदा सिंह दी हालत नू वेख के जितना महाभारत दे युद्ध विच भगवान कृष्ण ने अर्जुन नू गीता दा ज्ञान दित्ता सी, सतगुरु ने बहुता लम्मा बयान तो नहीं किया, मिंटा मिंटी पंजाब दे जुल्म नाल टक्कर लैण वास्ते तैयार करके एक गल आखी। बंदा सिंघा जो परमेश्वर दे भाणे च वापरिया ना इहदा असीं अफसोस करन वास्ते पैदा नहीं होए, ओहदे हुक्म दे गाड़ी सिर चुकाउण वास्ते पैदा होए आ। होश कर ते अपने अगले काम की तैयारी कर। महाराज जी ने 25 सिंह दिते नाल अपनी पवित्र कलम पकड़ के 4-5 हुक्मनामे लिखिया जिन्हां उत्ते लिखिया सी खालसा जी मैं इत्थों जरनैल थाप के तोर रहा जे इहदी कमांड थले रह के तुसीं पंजाब दे जलम बंदियां नाल टक्कर लैणी जी। वाह वाह तोरन लगे उहनां पंजियां विचों इक ने गलती कर दी। महाराज प्यार नाल अपने गात्रे की तलवार बंदा सिंह नूं दित्ती, एक सिंह भज के उठिया ते उहनें बंदा सिंह तों तलवार खोली। महाराज हैरान होए ते पुछे होए की कीता जी,
ਆਂਦਾ ਮਹਾਰਾਜ ਸਾਨੂੰ ਇੱਥੇ 20-20 ਵਰੇ ਹੋ ਗਏ ਭਾਂਡੇ ਮਾਂਜਦਿਆਂ ਨੂੰ ਜੋੜੇ ਝਾੜਦਿਆਂ ਨੂੰ। ਇਹ ਜੇ ਕੱਲ ਸਿੰਘ ਸੱਜਾ ਤੇ ਇਹਨੂੰ ਆਪਣੇ ਗਾਤਰੇ ਦੀ ਤਲਵਾਰ ਵੀ ਦੇ ਦਿੱਤੀ ਜੇ ਤੇ ਆ ਬਾਕੀ ਪੰਥ ਦਾ ਕੀ ਬਣੂਗਾ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਬੰਦਾ ਸਿੰਘ ਦਾ ਗੁਰੂ ਸਾਹਿਬ ਦੇ ਨਾਲ ਕਿੰਨਿਆਂ ਜਨਮਾਂ ਦਾ ਪਿਆਰ ਤੁਰਿਆ ਹੁੰਦਾ। ਅਸੀਂ ਇਸ ਜਨਮ ਦੀਆਂ ਗੱਲਾਂ ਕਰਕੇ ਗੁਰੂ ਤੇ ਗਿਲਾ ਖੜਾ ਕਰ ਲੈਂਦੇ, ਤਲਵਾਰ ਗਾਤਰੇ ਕਰਕੇ ਤੇ ਹੱਸੇ ਆਖਿਆ ਕੁਝ ਨਹੀਂ ਗਾ, ਕਿਉਂਕਿ ਦਰਬਾਸ਼ਾ ਰਿਖੀ ਦਾ ਦਰਬਾਰ ਨਹੀਂ ਵੀ ਉਸ ਵੇਲੇ ਸ਼ਰਾਫ ਦੇ ਦਿੰਦੇ। ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਵਰਾਂ ਦਾ ਘਰ ਹੈ। ਮਹਾਰਾਜ ਤਲਵਾਰ ਗਾਤਰੇ ਕਰਕੇ ਤੇ ਆਪਣੇ ਪੱਥੇ ਵਿੱਚੋਂ ਸਤਿਗੁਰ ਨੇ 5 ਤੀਰ ਕੱਢ ਲਏ ਤੇ ਆਖਿਆ ਬਨੋਦ ਸਿੰਘਾ ਅਗਰ ਜੇ ਤੁਸੀਂ ਗਲਤੀ ਨਾ ਕਰਦੇ 6 ਤੇ ਤੀਰ ਤੁਹਾਨੂੰ ਮੈਂ ਤੁਹਾਨੂੰ ਦਿੰਦਾ। ਤੇ ਤਲਵਾਰ ਨਾਲੋਂ ਤੀਰਾਂ ਵਿੱਚ ਕਈ ਗੁਣਾ ਵੱਧ ਸ਼ਕਤੀ ਹੁੰਦੀ ਆ। ਹੁਣ ਮੈਂ 1 ਦੀ ਜਗ੍ਹਾ ਤੇ ਇਹਨੂੰ 5 ਦੇਣ ਲੱਗਾ ਤੇ ਪਾ ਬੰਦ ਕਰ ਦਿੱਤਾ ਵੀ ਇਹਦੇ ਵਿੱਚ ਕੋਈ ਵੀ ਸਿੱਖ ਹੁਣ ਦਖਲ ਅੰਦਾਜ਼ੀ ਨਾ ਦੇਵੇ। ਤੁਰ ਲੱਗੇ ਮੇਰੇ ਪਾਤਸ਼ਾਹ ਕੀ ਹਦਾਇਤਾਂ ਬੰਦਾ ਸਿੰਘ ਨੂੰ ਕਰ ਰਿਹਾ। ਕਵਿਤਾ ਤੇ ਥੋੜੀ ਲੰਮੀ ਆ ਪਰ 1-1 ਲੈਣ ਬੜੀ ਸਵਾਦਲੀ ਆ, ਸੁਣਨ ਵਾਲੀ ਆ ਤੇ ਸੁਣ ਕੇ ਉਹਦੇ ਉੱਤੇ ਅਮਲ ਜ਼ਰੂਰ ਕਰਿਓ। ਜੋ ਹਦਾਇਤਾਂ ਗੁਰੂ ਗੋਬਿੰਦ ਸਿੰਘ ਨੇ ਬੰਦਾ ਸਿੰਘ ਨੂੰ ਕੀਤੀਆਂ ਉਹ ਸਾਨੂੰ ਵੀ ਕੀਤੀਆਂ। ਆਓ 1-1 ਲੈਣ ਤੁਹਾਡੇ ਸਾਹਮਣੇ ਜੋੜੀ ਇੰਜ ਬਿਆਨ ਕਰ। ਬਜ ਵਾਲੇ ਗੁਰੂ ਨੇ ਬੰਦੇ ਨੂੰ ਮੋਹਣ ਦੇ, ਦਿਲ ਵਾਲੇ ਪੇਦ ਦੇ ਖਲਾਸ ਖੋਲ ਦੇ, ਦਿਲ ਵਾਲੇ ਪੇਦ ਦੇ ਖਲਾਸ ਖੋਲ ਦੇ। ਓ ਸਾਡੇ ਵਾਲ ਜਰਾ ਨੀ ਗਮਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਗੁਰੂ ਨੇ ਬੰਦੇ ਨੂੰ ਮੋਹਣ ਦੇ, ਅੱਜ ਦਿਲ ਵਾਲੇ ਪੇਦ ਦੇ ਖਲਾਸ ਖੋਲ ਦੇ, ਦਿਲ ਵਾਲੇ ਪੇਦ ਦੇ ਖਲਾਸ ਖੋਲ ਦੇ। ਓ ਸਾਡੇ ਵਾਲ ਜਰਾ ਨੀ ਗਮਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਸਿੰਘਾਂ ਨੂੰ ਲਿਖਦੇ ਵੀ ਚਿੱਠੀਆਂ, ਚਿੱਠੀਆਂ ਤੇ ਗੱਲਾਂ ਲਿਖੀ ਬਾਤ ਮਿੱਠੀਆਂ, ਚਿੱਠੀਆਂ ਤੇ ਗੱਲਾਂ ਲਿਖੀ ਬਾਤ ਮਿੱਠੀਆਂ। ਓ ਸੋਹਣੇ ਹੁਣ ਸਿੰਘ ਸਰਦਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਕੱਲ ਦੀ ਬੰਦੇ ਅੱਜ ਆਉਣਗੇ ਤਮਾਮ ਸਿੰਘ ਤੇਰੀ ਮਦਦ ਦੇ, ਆਉਣਗੇ ਤਮਾਮ ਸਿੰਘ ਤੇਰੀ ਮਦਦ ਦੇ। ਕੱਲ ਦੀ ਸੰਦੇਸ਼ ਪਟਹਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਓਏ ਲੱਖ ਭੇਜੀ ਨਾਮੇ ਪਟਿਆਲੇ ਵੱਲ ਜੀ, ਵੇਖ ਕਿਵੇਂ ਆਵਦਾ ਸਿੰਘਾਂ ਦੇ ਦਲ ਜੀ, ਵੇਖ ਕਿਵੇਂ ਆਵਦਾ ਸਿੰਘਾਂ ਦੇ ਦਲ ਜੀ। ਔੜ ਸਿੰਘ ਲੈ ਕੇ ਹਥਿਆਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਸਿੰਘ ਪਾਣੀ ਬੰਦ ਕਰ ਨਾਲ ਨੂੰ, ਚਿੱਠੀਆਂ ਤੇ ਲਿਖੀ ਕਰਕੇ ਕਮਾਲ ਨੂੰ, ਚਿੱਠੀਆਂ ਪਾਪੀਆਂ ਦੇ ਜੜ ਨੂੰ ਜੜਾਂ ਤੋਂ ਪੁੱਟਣਾ, ਪਾਪੀਆਂ ਦੇ ਜੜ ਨੂੰ ਜੜਾਂ ਤੋਂ ਪੁੱਟਣਾ। ਉਹ ਸੱਟ ਦੀ ਸਮੁੰਦ ਵਿੱਚ ਕਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਫੇਰ ਦੱਸ ਨੌਰ ਤੇ ਸੱਜਤ ਵਾਲਮਾ, ਕਰਦੇ ਰੰਗਾ ਤੂੰ ਫੜ ਰੱਦ ਜਾਲਮਾ, ਕਰਦੇ ਰੰਗਾ ਤੂੰ ਫੜ ਰੱਦ ਜਾਲਮਾ। ਉਹ ਪਾਪੀਓ ਬਣੇ ਨੇ ਬੰਦਕਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਸਾਨੂੰ ਲਈ ਮੰਗਾਰ ਬੰਦਿਆਂ, ਔਖੀ ਵੇਲ ਸਾਨੂੰ ਲਈ ਮੰਗਾਰ ਬੰਦਿਆਂ। ਫਿਰ ਸਰਹੰਦ ਦੇ ਉੱਤੇ ਹੱਲਾ ਬੋਲੀ ਓਏ
फेर सरहंद उत्ते हल्ला बोलियां बेटने समान वैरियां नू रोलियो बेटने समान वैरियां नू रोलियो बखार बंदिया ओके वेले सानू नहीं मंगार बंदिया ओके वेले सानू नहीं मंगार बंदिया जानी मन खानू जांदे सार फड़ के करदे विस तर चोने वांग छड़ के करदे विस तर चोने वांग छड़ के ओ सदा देवी सूपे नू खलार बंदिया ओके वेले सानू नहीं मंगार बंदिया ओके वेले सानू नहीं मंगार तीर दिते होए बिपता बनी ते छड देवी किते होए बिपता बनी ते छड देवी किते होए ओ खोजे न विच कई हजार बंदिया ओ किवें सानू नहीं मंगार बंदिया ओ किवें सानू नहीं मंगार बंदिया सारे सिंगां नू मेरा रूप जानी होए आज दिलों ने पलौनी गुरुआं दी बाणी होए दिलों ने पलौनी गुरुआं दी बाणी होए बनी तू सिंगां दा सेवादार बंदिया ओ किवें सानू नहीं मंगार बंदिया ओ किवें सानू नहीं मंगार बंदिया बात दा तो अपमान ना करी गुरु दी गद्दी दे उत्ते पैर ना धरी गुरु दी गद्दी दे उत्ते पैर ना धरी ओ बोलण पई तू करतार बंदिया ओ किवें सानू नहीं मंगार बंदिया ओ किवें सानू नहीं मंगार बंदिया सारियां तेरे फायदे मंद ने सारियां गल्लां तेरे फायदे मंद जी मोण सुन जोड़ के सुनाता चंद जी मोण सुन जोड़ के सुनाता चंद जी ओ चार के मुसलमान हार बंदिया ओखी वेले सानू नहीं मंगार बंदिया ओखी वेले सानू नहीं मंगार बंदिया कलगीधर पातशाह महाराज कई बार चुप करना खेला जी मेरा बुढ़ा भी करंट कढ़दा कि नहीं कढ़दा ये मेरा जोर बंद ऐसे गाना जवानी का होंगे गुरु कृपा करे सतगुरु रहमत करन बड़ा प्यार देंदे आ भाई हरजिंदर सिंह जी खेला किन्नी वरा इन्हां दे प्यार दा सदका असी इंग्लैंड दीआं संगतां दे दर्शन कीते आ ते इंग्लैंड दी सरकार भी एडी वधिया भी साडा इक वरा वी रूह नहीं लाया भावें किसे जी स्पॉन्सर भेज देण उहनां ठप्पा ला ही देणा तो वैर की भी बड़ा वड्डा समागम सी संत बाबा ठाकुर सिंह जी खालसा पिंडरां वाले उहनां दा बरसी समागम बड़े श्रद्धा ते भावना हर साल बड़े वड्डे पद्धर ते मनाउंदे मैं सोचदा सां भी संत बाबा ठाकुर सिंह जी नूं बाहर जाण दी की लोड़ पै गई पर गुरु के सिखो जो सिखी दे बूटे संत बाबा ठाकुर सिंह जी ने लाए है ना कनेडा चले जो अमेरिका चले जो इंग्लैंड चले जो इटली चले जो मैं उन्होंने जीवन से एक एड्डी मोटी किताब लिख सकदा जिन्हों ने श्रद्धालुओं ने उन्होंने संगत की और उन्होंने कौतक वेखे हर बंदे की दिल की बुझ लेंदी सी दिल की संत बाबा ठाकुर सिंह जी एक सिंह दे घर गए आंदा मैं महापुरशां नूं प्रशादा छकाया ते मैं $300 उन्हां नूं भेटा कीता ते मुड़ के मन च सोचिया भी इन्हां कठसालियां ते बहुत पैसे है इन्हां पैसे ही करने सी यार किसे गरीब नूं गरीब परिवार नूं पंजाब भेज दिंदे आंदा जे फुरना ही कीता सी ते बाहरों टहल के आ रहे सी ते कहन लगे लै मखण सिंह इदां कर भी सानू ते पैसे संगत होर बथेरे दे दिंदियां तू किसे सिंह नूं उत्थे गरीब नूं पंजाब भेज दे
आंदा मैनू 300 और दे के छुटना गुरु कृपा करे मैं ते सोचा भी ये 300 ले लिए तो नाले पुल दी माफी मंगी ऐसे साधु सी संत बाबा ठाकुर सिंह जी सच है जिन्हां दी किन्नी उम्र सी एक दिन नाभा साहब दी धरती ते कहन लगे जे गुरु चाहे ते आ तलवार मैं चला सकदा उन्हां दी इन्हां संगत कीती है गुरु कृपा करे तो बड़ा निग माणिया इन्हां दे घर विच रह के कोई भी प्रचार का खेला जी ने बड़े खिड़े मथे उन्हां दी बड़ी वड्डी सेवा करनी है गुरु कृपा करे मैं धन्नवाद करदा उन्हां नूं इसे तरह फिर सतगुरु कृपा करन इन्हां दे सी महापुरशां दे स्थान ते उस समागम ते नहीं पहुंच सके इंग्लैंड दीआं संगतां ने सानूं होर याद कीता शायद खेला जी ना पता होए असीं गरीब जेंट 2-3 दिन वास्ते आ रहे हां ਉੱਥੇ ਤੁਹਾਡੇ 15 ਅਪ੍ਰੈਲ ਨੂੰ ਦਰਸ਼ਨ ਕਰਾਂਗੇ ਗੁਰੂ ਕਿਰਪਾ ਕਰੇ ਗੱਲ ਕਰ ਰਿਹਾ ਸਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਯੋਧੇ ਵੀ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲੋਂ ਓਟ ਲੈ ਕੇ ਤੁਰਿਆ ਤੇ ਮਹਾਰਾਜ ਨੇ ਖਰਚਾ ਕੋਈ ਨਹੀਂ ਦਿੱਤਾ ਤੇ ਮੰਗਿਆ ਉਹਨੇ ਵੀ ਨਹੀਂ ਗਾ ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਹਜ਼ੂਰ ਸਾਹਿਬ ਤੇ ਕਿੱਥੇ ਪੰਜਾਬ ਤੇ 25 ਸਿੰਘਾਂ ਜਿਨ੍ਹਾਂ ਨੇ ਨਾਲ ਛਕਣਾ ਛਕਾਉਣਾ ਤੇ ਰਸਤੇ 'ਚ ਹੋਰ ਵੀ ਰਲ ਜਾਣੇ ਆ ਜਦੋਂ ਬੰਦਾ ਸਿੰਘ ਤੁਰਿਆ ਤੇ ਲੰਗਰ ਦਾ ਜਿਹੜਾ ਉਹ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਜਿਹੜਾ ਨਿਹੰਗ ਸਿੰਘ ਇਹ ਨਹੀਂ ਆਉਂਦੇ ਵੀ ਲੰਗਰ ਮੁੱਕ ਗਿਆ ਉਹ ਆਉਂਦੇ ਵੀ ਲੰਗਰ ਮਸਤਾਨਾ ਹੋ ਗਿਆ ਇਹ ਚੜ੍ਹਦੀ ਕਲਾ ਵਾਲੇ ਬੋਲੇ ਆ ਘੋੜਿਆਂ ਦੀਆਂ ਕਾਠੀਆਂ ਤੇ ਰਹਿਣਾ ਨੀਂਦ ਉੱਥੇ ਪੂਰੀ ਕਰ ਲੈਣੀ ਮਲਿਆਂ ਦੇ ਦੇਰ ਤੇ ਗੰਨੇ ਚੂਮ ਕੇ ਜ਼ਰਾ ਗੁਜ਼ਾਰਾ ਕਰ ਲੈਣਾ ਪਰ ਉਦੋਂ ਨਿਤਨੇਮ ਗੁਰੂ ਕਹਿ ਸਿੱਖਾਂ ਨੂੰ ਜ਼ਬਾਨੀ ਕੰਠ ਸੀ ਵਾਹਿਗੁਰੂ ਹੁਣ ਪੱਖੇ ਕੂਲਰ ਹੀਟਰ ਮੋਟਰ ਕਾਰਾਂ ਬੈਂਕ ਬੈਲੈਂਸ ਫੈਸਿਲਿਟੀ ਦਾ ਸਾਰਾ ਸਮਾਨ ਕੋਲ ਪਿਆ ਵਾ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਬੰਦਾ ਕਰਲਾਉਂਦਾ ਵਿਲਕਦਾ ਕਾਰਨ ਕੀ ਆ ਕੁਝ ਘਰਾਂ ਨੂੰ ਛੱਡ ਕੇ ਸਾਡਿਆਂ ਘਰਾਂ ਚ ਨਿਤਨੇਮ ਨਹੀਂ ਰਹਿ ਗਏ ਤੇ ਮਹਾਰਾਜ ਕਹਿੰਦੇ ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਕੀ ਬੱਲਾ ਵਿਲ ਲਾਏ ਉਹ ਬਾਣੀ ਨੂੰ ਟੁੱਟ ਕੇ ਤੁਸੀਂ ਸੁਖ ਮਾਣ ਲੋਗੇ ਨਹੀਂ ਮਹਾਰਾਜ ਕਹਿੰਦੇ ਕਤਕ ਕਰਮ ਕਮਾਵਣੇ ਦੋਸ ਨਾਕਾ ਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ ਭਾਵੇਂ 1000 ਮਰਬਾ ਵੀ ਕਿਉਂ ਨਾ ਖਰੀਦ ਲਓ ਜੇ ਘਰ ਵਿੱਚ ਬਾਣੀ ਨਹੀਂ ਨਾ ਤੇ ਆਤਮਾ ਨੂੰ ਸ਼ਾਂਤੀ ਨਹੀਂ ਆਏਗੀ ਗੁਰੂ ਕਿਰਪਾ ਕਰੇ ਵਾਹਿਗੁਰੂ ਪ੍ਰਾਤਨ ਸਿੰਘਾਂ ਦਾ ਜੀਵਨ ਸੁਣ ਕੇ ਸਾਡੇ ਘਰਾਂ ਵਿੱਚ ਬਾਣੀ ਗੂੰਜੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਬੰਦਾ ਸਿੰਘ ਓਟ ਲੈ ਕੇ ਤੁਰਿਆ ਜਦੋਂ ਨਿਤਨੇਮ ਕਰਕੇ ਅਰਦਾਸ ਕਰਕੇ ਜਕਾਰਾ ਲਾਇਆ ਤੇ ਇੱਕ ਬਹੁਤ ਬੜਾ ਧਨੀ ਉਹਨਾਂ ਬੰਦਾ ਸਿੰਘ ਦੇ ਅੱਗੇ ਰੱਖ ਕੇ ਧਨ ਤੇ ਨਮਸਕਾਰ ਕੀਤੀ ਉਹਨੇ ਆਖਿਆ ਕੀ ਆ ਉਹਨੇ ਆਖਿਆ ਮੇਰੀ ਕਮਾਈ ਦਾ ਦਸਵੰਧ ਵਾ ਤੇ ਮੈਂ ਗੁਰੂ ਦੀ ਉਸ ਗੱਲ ਦਾ ਪਾਬੰਦ ਵਾ ਕਿ ਦਾਨ ਦਿਓ ਇਨਹੀ ਕੋ ਭਲੋ ਮੈਂ ਆਪਣਾ ਦਸਵੰਧ ਕਿਸੇ ਅੰਮ੍ਰਿਤਧਾਰੀ ਸਿੱਖ ਨੂੰ ਦਿੰਦਾ ਤੇ ਤੁਹਾਡੇ ਤੋਂ ਚੰਗੇ ਸਿੰਘ ਮੈਨੂੰ ਹੋਰ ਕਿੱਥੋਂ ਲੱਭਣੇ ਸੀ ਜੋ ਮੈਂ ਵੇਖਿਆ ਮੈਂ ਉਹਤੇ ਯਕੀਨ ਕੀਤਾ ਬੰਦਾ ਸਿੰਘ ਨੇ ਸੋਚਿਆ ਗੁਰੂ ਸਾਹਿਬ ਤੇ ਸਾਡੇ ਅੰਗ ਸੰਗ ਹੀ ਤੁਰਿਆ ਹੁੰਦਾ ਲੰਮੀਆਂ ਮੰਜ਼ਲਾਂ ਦਾ ਦਮ ਤੋੜਦਾ ਹੋਇਆ ਖੰਡੇ ਪਿੰਡ ਵਿੱਚ ਅਤਾਰਾ ਕੀਤਾ ਜਿੱਥੇ ਅਕਾਲੀ ਬਾਬਾ ਫੂਲਾ ਸਿੰਘ ਦਾ ਜਨਮ ਹੋਇਆ ਸੀ ਵਾਹ ਵਾਹ ਜਦੋਂ ਗੁਰੂ ਗੋਬਿੰਦ ਸਿੰਘ ਦੇ ਹੁਕਮਨਾਮੇ ਸਿੱਖਾਂ ਤੱਕ ਪਹੁੰਚੇ ਜਦੋਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਦੀ ਲੱਗੀ ਮੋਹਰ ਉੱਤੇ ਵੇਖੀ ਸਿੰਘਾਂ ਨੂੰ ਚਾਹ ਚੜ ਕੇ ਡੋਲੇ ਫਰ ਪੁੱਠੇ ਅੱਖਾਂ ਵਿੱਚ ਖੂਨ ਆ ਗਿਆ ਓ ਕਿਹੜੀ ਘੜੀ ਹੋਏਗੀ ਜਿਹੜੀ ਸਾਨੂੰ ਜਾ ਕੇ ਬੰਦਾ ਸਿੰਘ ਨਾਲ ਲਾਏਗੀ ਜਿਹੜਾ ਸਾਨੂੰ ਸਰਹੰਦ ਦੀਆਂ ਦੀਵਾਰਾਂ ਨਾਲ ਇੱਕ ਨਾਲ ਟਕਰਾ ਕੇ ਰੱਖ ਦੇ ਚੜ ਸਿੰਘ ਆਲੀ ਸਿੰਘ ਮਾਲੀ ਸਿੰਘ ਸਲੌਦੀ ਵਾਲੇ ਆ ਸਿੰਘ ਆ ਕੇ ਬੰਦਾ ਸਿੰਘ ਦੀ ਫੌਜ ਵਿੱਚ ਰਲ ਗਏ ਬੰਦਾ ਸਿੰਘ ਨੇ ਆਖਿਆ ਓ ਪਹਿਲਾਂ ਸਰਹੰਦ ਦੀਆਂ ਬਾਹਾਂ ਭੰਨੋ ਪਹਿਲਾਂ ਸਮਾਣੇ ਨੂੰ ਫਤਿਹ ਕਰੋ ਜਿੱਥੋਂ ਦੇ ਸ਼ਾਸਨ ਬੇਗ ਤੇ ਬਾਸ਼ਲ ਬੇਗ ਉਹ ਜਲਾਸ ਸੀ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਛੁਰੀਆਂ ਨਾਲ ਸ਼ਹੀਦ ਕੀਤਾ ਸੀ ਇਸੇ ਸਮਾਣੇ ਦੇ ਰਹਿਣ ਵਾਲਾ ਉਹ ਜਲਾਲੋਦੀਨ ਜਲਾਸ ਸੀ ਜਿਹਨੇ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਤੇ ਤਲਵਾਰ ਚਲਾਈ ਸੀ ਪਹਿਲੋਂ ਸਮਾਣੇ ਨੂੰ ਤਹਿਸ਼ ਨਹਿਸ਼ ਕੀਤਾ ਕਪੂਰੀ ਮੁਸਤਬਾ ਬਾਗ ਸੰਢੌਰਾ ਜਿੱਥੋਂ ਦਾ ਬੁੱਧੂ ਸ਼ਾਹ ਫਕੀਰ ਸੀ ਉਹਨੂੰ ਕਾਫਰ ਜਾਣ ਕੇ ਇਹਨਾਂ ਜ਼ਮੀਨ ਵਿੱਚ ਗੱਡ ਕੇ ਮਾਰਿਆ ਸੀ ਸੰਢੌਰੇ ਵਾਲਿਆਂ ਨੇ ਇਹਨੇ ਕਾਫਰ ਦੀ ਮਦਦ ਕੀਤੀ ਆ ਉਹਦਾ ਬਦਲਾ ਪਰ ਬਾਬਾ ਬੰਦਾ ਸਿੰਘ ਨੇ ਸੰਢੌਰੇ ਵਾਲੇ ਤੋਂ ਕਿਤਨਾ ਲਿਆ
ਕਿਤਰਾ ਸੁੱਚਾ ਨੰਦ ਨੂੰ ਭਾਜਣਾ ਪਈਆਂ, ਕਿਤਰਾ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਸਾਰਾ ਸੀਨ ਤੁਹਾਡੇ ਸਾਹਮਣੇ ਜੋੜੀ ਬਿਆਨ ਕਰ ਰਹੀ ਹੈ। ਬੰਦਾ ਸਿੰਘ ਨੇ ਕਿਸ ਤਰ੍ਹਾਂ ਕੇਸਰੀ ਇਨਸਾਨ ਸਾਹਿਬ ਚੜਾਏ ਭਾਈ। ਵਾਕਲ ਕੇ ਦਰਦਿਆ ਦੁਲਿਆ ਜਗਤ ਮਾਦ ਧੀਆਂ ਪਾ, ਵਾਕਲ ਕੇ ਦਰਦਿਆ ਦੁਲਿਆ ਜਗਤ ਮਾਦ ਧੀਆਂ ਪਾ, ਪੜ ਲੋ ਸਹਾਗਾ ਸੋਰੀਆਂ ਤੋਂ ਪਰਲਾ ਦਿੱਤੀ ਲੀਆਂ, ਪੜ ਲੋ ਸਹਾਗਾ ਸੋਰੀਆਂ ਤੋਂ ਪਰਲਾ ਦਿੱਤੀ ਲੀਆਂ, ਵਾਕਲ ਕੇ ਦਰਦਿਆ ਦੁਲਿਆ ਜਗਤ ਮਾਦ ਧੀਆਂ ਪਾ, ਵਾਕਲ ਕੇ ਤਰਦਿਆ ਦੁਲਿਆ ਜਗਤ ਮਾਦ ਧੀਆਂ ਪਾ, ਪੜ ਲੋ ਸਹਾਗਾ ਸੋਰੀਆਂ ਤੋਂ ਪਰਲਾ ਦਿੱਤੀ ਲੀਆਂ, ਬਣ ਲੋ ਸਹਾਗਾ ਸੋਰੀਆਂ ਤੋਂ ਪਰਲਾ ਦਿੱਤੀ ਲੀਆਂ, ਕਈ ਕਮੀ ਭਾਬੀ ਸੋਧ ਕੇ ਤੂੰ ਦਿੱਤੇ ਫਲ ਭੁਗਤਾ, ਕਈ ਕਮੀ ਭਾਬੀ ਸੋਧ ਕੇ ਤੂੰ ਦਿੱਤੇ ਫਲ ਭੁਗਤਾ, ਤੂੰ ਆਫਤ ਬਣ ਕੇ ਟੁੱਟਿਆ ਤੇ ਦਿੱਤੀ ਧੂਣੀ ਉਡਾ, ਤੂੰ ਆਫਤ ਬਣ ਕੇ ਟੁੱਟਿਆ ਤੇ ਦਿੱਤੀ ਧੂਣੀ ਉਡਾ, ਮਾਂ ਕੇ ਨਥਾਇਆ ਕੀਆ ਸਭ ਬਦਲੇ ਲੈ ਚੁਕਾ, ਪਾਪਾਂ ਕੇ ਨਥਾਇਆ ਕੀਆ ਸਭ ਬਦਲੇ ਲੈ ਚੁਕਾ, ਉਹ ਸੁੱਤੇ ਵੀ ਕਮ ਕਮ ਉੱਠਦੇ ਕਹਿੰਦੇ ਪਤਾ ਗਿਆ ਹੈ, ਸੁੱਤੇ ਵੀ ਕਮ ਕਮ ਉੱਠਦੇ ਕਹਿੰਦੇ ਬੰਦਾ ਗਿਆ ਹੈ, ਜਿੱਥੇ ਲਾਂਚਣੇ ਵਿੱਚ ਨਿਹਾਂ ਦੇ ਜਿੱਥੇ ਅੱਡੇ ਅੱਡੇ ਖੜਕਾ, ਜਿੱਥੇ ਲਾਂਚਣੇ ਵਿੱਚ ਨਿਹਾਂ ਦੇ ਜਿੱਥੇ ਅੱਡੇ ਅੱਡੇ ਖੜਕਾ, ਉਹ ਸੁੱਚਾ ਨੰਦ ਮਜੀਤਾ ਸੋਧ ਕੇ ਤੂੰ ਪਿੰਡਣੇ ਦਿੱਤੇ ਪਾ, ਸੁੱਚਾ ਨੰਦ ਮਜੀਤਾ ਸੋਧ ਕੇ ਤੂੰ ਪਿੰਡਣੇ ਦਿੱਤੇ ਪਾ, ਸੋਹਣੀ ਪੱਤ ਸਮਾਣਾ ਮਾਰ ਕੇ ਤੇ ਛੱਤ ਬਣਾਉਣ ਲੁੱਟਾ, ਸੋਹਣੀ ਪੱਤ ਸਮਾਣਾ ਮਾਰ ਕੇ ਤੇ ਛੱਤ ਬਣਾਉਣ ਲੁੱਟਾ, ਘਰ ਘਰ ਵਿੱਚ ਗੱਲਾਂ ਹੁੰਦੀਆਂ ਬੰਦਾ ਬੁਰੀ ਬਲਾ, ਘਰ ਘਰ ਵਿੱਚ ਗੱਲਾਂ ਹੁੰਦੀਆਂ ਬੰਦਾ ਬੁਰੀ ਬਲਾ, ਕੁਰਬਾਨੀਆਂ ਨਾਲ ਅਣਖ ਮਰੇ ਤੇ ਕੌਮ ਹੈ ਮਰ ਜਾਂਦੀ ਮਰ ਜਾਂਦੀ, ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ, ਸਿਰ ਦੇ ਸਰਦਾਰ ਕਹਾਏ ਆਪਾਂ ਤਾਈਆਂ, ਸ੍ਰੀ ਦਸਤਾਰਾਂ ਇਹ ਸੋਧੀਆਂ ਨੇ ਓਏ ਸਿਰ ਵਾਰਨਾ, ਸਿੰਘ ਨਹੀਂ ਮੂਲ ਡਰਦੇ ਤਾਈਓ, ਮੌਤ ਹੈ ਸਿੰਘਾਂ ਤੋਂ ਡਰ ਜਾਂਦੀ ਡਰ ਜਾਂਦੀ, ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਸੂਫਾ ਸਰੰਦ ਬੱਚਿਆਂ ਦੇ ਕਾਤਲ ਨੂੰ ਮੈਦਾਨੇ ਜੰਗ ਵਿੱਚ ਲਕਾਰ ਕੇ ਕਤਲ ਕੀਤਾ, ਉਹਦਾ ਪਾਪ ਦਾ ਕਿਲਾ ਢਾ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਉਸਾਰੀ ਕੀਤੀ, ਸਿੱਖ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਚਲਾਏ, ਉਹਨਾਂ ਡੁੱਲੇ ਸ਼ਹੀਦਾਂ ਦੇ ਖੂਨ ਦਾ ਸਦਕਾ ਅਸੀਂ ਆ ਸਿੱਖ ਰਾਜ ਭਾਗ ਦੇ ਮਾਲਕ ਬਣੇ, ਕਦੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਆਪਣੇ ਮਨ ਤੋਂ ਨਾ ਵਿਸਾਰੀਏ, ਸਾਰੀਆਂ ਸੰਗਤਾਂ ਦਾ ਯੂਪੀ ਦੀਆਂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਆਓ ਗੁਰੂ ਕਿਰਪਾ ਕਰੇ।
मैं तो मैनूं ज्ञानी जी की गल चेते आ गई, संत बाबा जरनैल सिंह जी खालसा पिंडरां वाले कथा कर रहे सी। कथा एक पंडित बख्शीश सिंह जी रहिंदे स्टॉकटन अमेरिका विच, ਉਹ ਥੋੜੀ ਜਿਹੀ ਆਸ ਜੀ ਕਰਨ ਲੱਗ ਪਿਆ। ਇਹ ਸੰਤਾਂ ਦੀ ਨਜ਼ਰ ਪੈ ਗਈ, ਕਹਿਣ ਲੱਗੇ ਪੰਡਿਤ ਜੀ ਤੂੰ ਕਥਾ ਦੇ ਵਿੱਚ ਬੜੀ ਆਲਸ ਕਰ ਰਿਹਾ ਸਾਂ, ਉਹਦਾ ਸੁਭਾਅ ਥੋੜਾ ਜਿਹਾ ਮਖੂਲੀ ਜਿਹਾ। ਆਂਦਾ ਬਾਬਾ ਜੀ ਜਦੋਂ ਤੁਸੀਂ ਘੰਟਾ ਕਥਾ ਕਰਦੇ ਜੇ ਨਾ ਉਦੋਂ ਤੇ ਕਥਾ ਅੰਦਰ ਜਾਂਦੀ ਆ, ਜਦੋਂ ਘੰਟੇ ਤੋਂ ਵੱਧ ਹੋ ਜਾਂਦਾ ਫਿਰ ਬਾਹਰ ਨੂੰ ਆਉਣ ਲੱਗਦੀ ਆ। ਹੁਣ ਤੁਹਾਨੂੰ ਬੜਾ ਚਿਰ ਹੋ ਗਿਆ ਬੈਠਿਆਂ ਨੂੰ, ਮੈਂ ਤੇ ਇਸ ਕਰਕੇ ਸਮਾਪਤੀ ਕਰਦੀ ਸੀ, ਪਰ ਮੇਰੇ ਵੀਰ ਹਰਜਿੰਦਰ ਸਿੰਘ ਜੀ ਖੇਲਾਂ ਦੇ ਵੀ ਅਜੇ ਤੁਹਾਡੇ ਕੋਲ ਇੱਕ ਕਵਿਤਾ ਹੋਰ ਸੁਣਨੀ ਆ। 20ਵੀਂ ਸਦੀ ਦੇ ਮਹਾਨ ਯੋਧੇ, ਸਿੱਖ ਨੌਜਵਾਨਾਂ ਦੇ ਦਿਲਾਂ ਦੀ ਧੜਕ। ਇਹਨਾਂ ਨੂੰ ਪਤਾ ਵੀ ਇੰਡੀਆ ਇਹ ਇੰਗਲੈਂਡ ਨਹੀਂ ਗਾ, ਇੱਥੇ ਖੁੱਲ੍ਹਾ ਕੰਮ ਚੱਲਦਾ। ਉੱਥੇ ਤੇ ਮਿੰਟ ਵੀ ਕਿਤੇ ਲੇਟ ਹੋ ਜਾਏ ਨਾ ਜਾਂ ਵੱਧ ਲਾ ਦੇ, ਤਿੰਨ ਬੱਤੀਆਂ ਹੁੰਦੀਆਂ ਉਸ ਵੇਲੇ ਬੱਤੀ ਜਗ ਜਾਂਦੀ ਹੈ। ਤਾਂ ਗੁਰੂ ਕਿਰਪਾ ਕਰੇ ਇੱਥੇ ਖੁੱਲ੍ਹਾ ਹੀ ਕੰਮ ਆ। ਆਂਦੇ ਕਵਿਤਾ ਹੋਰ ਤੁਹਾਡੇ ਸਾਹਮਣੇ ਮੈਂ, 20ਵੀਂ ਸਦੀ ਦੇ ਮਹਾਨ ਯੋਧੇ, ਸਿੱਖ ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਮਰਦੇ ਮੁਝਾਤ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕੌਣ ਨਹੀਂ ਉਹਨਾਂ ਨੂੰ ਜਾਣਦਾ। ਜਿੱਧਰ ਨੂੰ ਆ ਲੰਘ ਜਿਆ ਕਰਦੇ ਸੀ, ਨੀਲੀਆਂ ਪੀਲੀਆਂ ਦਸਤਾਰਾਂ ਸਿੰਘਾਂ ਦੇ ਸਿਰਾਂ ਤੇ ਸੋਭਦੀਆਂ ਸੀ। ਸੱਚ ਹੈ ਉਹਨਾਂ ਦੇ ਇੱਕ ਹੁਕਮ ਤੋਂ ਸਿੱਖ ਖੂਨ ਦੇ ਖਾਲ ਵਗਾ ਦਿਆ ਕਰਦੇ ਸੀ। 3 ਲੱਖ ਨੌਜਵਾਨ ਗੱਭਰੂ ਦੀ ਲਿਸਟ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਹੱਥਾਂ ਵਿੱਚ ਸੀ, ਜਿਹੜੇ ਆਪਣੇ ਹੱਕਾਂ ਦੀ ਖਾਤਰ ਇਹੋ ਜਾਨਾਂ ਤਲੀ ਤੇ ਰੱਖੇ ਬੈਠੇ ਸੀ। ਅੱਜ ਪੁੱਤ ਪਿਓ ਦੇ ਅੱਖ ਨਹੀਂ ਲੱਗਦਾ ਉਹਨਾਂ ਦਾ ਕਿੰਨਾ ਉੱਚਾ ਸੁੱਚਾ ਜੀਵਨ ਸੀ। ਸੰਤਾਂ ਦਾ ਦਰਬਾਰ ਲੱਗਿਆ ਕਰਦਾ ਸੀ, ਦਰਬਾਰ ਜਿਸ ਤਰ੍ਹਾਂ 6ਵੇਂ ਪਾਤਸ਼ਾਹ ਦਾ ਦਰਬਾਰ ਲੱਗਦਾ ਸੀ ਨਾ ਮੁਗਲਾਂ ਦੇ ਸਮੇਂ ਤੇ, ਤੇ ਲੋਕਾਂ ਦੇ ਦੁੱਖ ਸੁੱਖ 6ਵੇਂ ਪਾਤਸ਼ਾਹ ਦੇ ਦਰਬਾਰ ਸੁਣੇ ਜਾਂਦੇ ਸੀ। ਇਸ ਤਰ੍ਹਾਂ ਸੰਤਾਂ ਦਾ ਦਰਬਾਰ ਲੱਗਿਆ ਕਰਦਾ ਸੀ। ਇੱਕ ਮਾਈ ਸੰਤਾਂ ਦੇ ਦਰਬਾਰ 'ਚ ਆ ਗਈ ਤੇ ਕਹਿਣ ਲੱਗੀ, ਬਾਬਾ ਜੀ ਮੈਂ ਆਪਣਾ ਪੁੱਤ ਤੁਹਾਡਾ ਸੰਗੀ ਬਣਾਉਣਾ ਚਾਹੁੰਦੀ ਹਾਂ, ਜਿਹਨੂੰ ਆਪ ਆਪਣੇ ਨਾਲ ਜਥੇ ਭਰਤੀ ਕਰੋ ਤੇ। ਸੰਤਾਂ ਨੇ ਆਖਿਆ, ਮਾਈ ਇੱਥੇ ਲੰਗਾਂ ਵੀ ਪ੍ਰਵਾਨ, ਇੱਥੇ ਅੰਨਾ ਵੀ ਪ੍ਰਵਾਨ, ਅੰਨਾ ਭਾਂਡੇ ਮਾਂਜੀ ਜਾਊਗਾ, ਲੰਗਾਂ ਅੱਗੜਾ ਹੀ ਜਾਊਗਾ, ਗੁਰੂ ਕਾ ਲੰਗਰ ਪੱਕਦਾ ਰਹੂਗਾ, ਸਾਨੂੰ ਤੇ ਸਾਰਿਆਂ ਦੀ ਜ਼ਰੂਰਤ ਆ। ਉਹ ਮਾਈ ਕਹਿਣ ਲੱਗੀ, ਬਾਬਾ ਜੀ ਨਾ ਤੇ ਮੇਰਾ ਪੁੱਤ ਅੰਨਾ ਜੇ ਤੇ ਨਾ ਲੰਗਾਂ ਜੇ, ਮੈਂ ਤੁਹਾਡੇ ਨਾਲ ਨਾ ਰੱਖਣਾ ਚਾਹੁੰਦੀ ਵੀ ਇਹਨੂੰ ਨਾਲ ਨਾ ਜਿੱਥੇ ਜਾਓ ਤੁਸੀਂ ਲੈ ਕੇ ਜਾਓ। ਸੰਤਾਂ ਨੇ ਆਖਿਆ, ਮਾਈ ਏਦਾਂ ਗੱਲ ਨਹੀਂ ਬਣਨੀ, ਅਸੀਂ ਆਪਣੇ ਜਥੇ 'ਚ ਭਰਤੀ ਉਹ ਸਿੰਘ ਕਰਦੇ ਹਾਂ ਨਾਲ ਜਿਹੜਾ ਪੁਲਿਸ ਵਾਲੇ ਕੋਲ ਸ਼ਟੇਨ ਜਾਂ ਦਫਲ ਖੋ ਕੇ ਲਿਆਵੇ। ਉਹ ਮਾਈ ਤੇ ਉੱਥੇ ਚੁੱਪ ਕੇ ਉਹਨੂੰ ਉੱਪ ਕਰ ਗਈ, ਉਹਨੂੰ ਪਤਾ ਸੀ ਆਪਣੇ ਪੁੱਤ ਦੀ ਜ਼ੁਰਤ ਦਾ। ਉੱਠਿਆ ਭਾਈ ਮਥੁਰਾ ਸਿੰਘ, ਆਂਦਾ ਮਹਾਂਪੁਰਸ਼ੋ ਜੇ ਹੁਕਮ ਹੋਏ ਤੇ ਇਹ ਕੰਮ ਤੇ ਹੁਣੇ ਮੈਂ ਕਰ ਦਿੰਦਾ। ਲੰਗਰ ਦੀਆਂ ਪੌੜੀਆਂ ਉੱਤਰ ਆਇਆ ਸੂਰਮਾ, ਸੀਆਰਪੀ ਦੀ ਭੀੜ ਲੱਗੀ ਸੀ, ਇੱਕ ਦੀਆਂ ਖੁੱਚਾਂ ਵਿੱਚ ਜੱਟ ਨੇ ਲੱਤ ਮਾਰੀ, ਮੂੰਹ ਦੇ ਮੂੰਹ ਕਰਕੇ ਸੁੱਟ ਦਿੱਤਾ, ਛਟੇਨ ਖੋ ਕੇ ਤੇ ਸੰਤਾਂ ਦੇ ਕੋਲ ਆਇਆ। ਸੰਤਾਂ ਨੇ ਉਹਨੂੰ ਸਰੋਪੇ ਦੇ ਕੇ ਨਵਾਜਿਆ। ਉਹ ਭਾਈ ਮਥੁਰਾ ਸਿੰਘ ਚੌੜੇ ਮਧਰੇ ਦੇ ਰਹਿਣ ਵਾਲਾ ਸੀ, ਜਿਹਨੇ ਭਾਈ ਸੁੱਖੇ ਦੇ ਜਿੰਦੇ ਦਾ ਸਾਥ ਦੇ ਕੇ ਲਲਿਤ ਮਾਤਮ ਤੇ ਅਰਜਨ ਗੁੰਡੇ ਨੂੰ ਸੋਧਿਆ ਸੀ। ਉਹ ਭਾਈ ਮਥੁਰਾ ਸਿੰਘ ਜੀ ਦਾ 15 ਲੱਖ ਰੁਪਇਆ ਇਨਾਮ ਸੀ, ਜਿਹਨੂੰ ਜੰਡਿਆਲਾ ਗੁਰੂ ਦੀ ਪੁਲਿਸ ਨੇ ਘੇਰਾ ਪਾ ਕੇ ਸ਼ਹੀਦ ਕੀਤਾ। ਤਾਂ ਇਹੋ ਜਿਹੇ ਮਰਦ ਸੰਤਾਂ ਦੀ ਸੰਗਤ ਜਾ ਕਰਦੇ ਸੀ। ਆਓ ਲੈਣਾ ਤੁਹਾਡੇ ਸਾਹਮਣੇ ਉਹਨਾਂ ਦੀ ਚੜ੍ਹਤ, ਉਹਨਾਂ ਦਾ ਰੋਬ, ਸਮੇਂ ਦੀਆਂ ਸਰਕਾਰਾਂ ਉਹਨਾਂ ਕੋਲ ਕਿਤਨਾ ਥਰੀਅਰ ਥਰੀਅਰ ਕੰਬਦੀਆਂ ਸੀ। ਬੜੀਆਂ ਕਾਬਲੇ ਗੌਰ ਲੈਣਾ, ਸਕੇ ਭਰਾਵਾਂ ਦੀ ਜੋੜੀ ਇੰਜ ਬਿਆਨ ਕਰ ਰਹੀ ਹੈ। ਚੜਿਆ ਸੂਰਜ ਵਾਂਗਰਾ ਕੁਝ ਹੀ ਵਿੱਚ ਸਾਲਾ, ਆਗੂ ਬਣਿਆ ਪੰਥ ਦਾ ਕਰਕੇ ਮਸਾਲਾ। ਓ 20ਵੀਂ ਸਦੀ ਇਤਿਹਾਸ ਵਿੱਚ ਜਿੰਨੇ ਮਾਰੀਆਂ ਮਾਰਾਂ, ਪਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ। ਚੜਿਆ ਸੂਰਜ ਵਾਂਗਰਾ ਕੁਝ ਹੀ ਵਿੱਚ ਸਾਲਾ, ਆਗੂ ਬਣਿਆ ਪੰਥ ਦਾ ਕਰਕੇ ਮਸਾਲਾ। ਓ 20ਵੀਂ ਸਦੀ ਇਤਿਹਾਸ ਵਿੱਚ ਜਿੰਨੇ ਮਾਰੀਆਂ ਮਾਰਾਂ, ਪਿੰਡਰਾਂ ਵਾਲੇ ਸ਼ੇਰ ਤੋਂ ਡਰੀਆਂ ਸਰਕਾਰਾਂ। ਸੰਤਰ ਦੀ ਸਰਕਾਰ ਨੂੰ ਕਰ
अणखियाण नाल जीवना नसदा हर मजबा ओ तसम पिता जो बख्शिया सी शुद्ध बचारा पिंडरा वाले शेर दो तरिया सरकार कई कने हर बन सकई कई जगत नरेड़े मर्द जहां बाज तो खा गए ने हारा पिंडरा वाले शेर तो धरिया सरकार रोज ने जन्म लेंदे पर चंब ते मर्द दलेर विरले ओए गप्पा ओए गप्पा मार गुवार हजार जांदे ओए पूरे पूरे कौल इकरार निभाउण विरले ऐ जदा यार ते हाथ तलवार होवे तलवार होवे बेटा शीश दी उदो चढ़ाउण विरले ओए चढ़ाउण विरले विरलियां मावा एहो जे मर्द पैदा करदियां नमस्कार है सतगुरु कृपा करे सारियां संगतां दा धन्नवाद कोटान कोट धन्नवाद गुरु ग्रंथ साहिब जी दा भाई साहब भाई हरजिंदर सिंह जी खेला दवा वीर साल लमला हाजिर करते हैं माण करते धनवाद करते हैं रागी भाई जसबीर सिंह जी खडूर सावली नाल खेला जी दे आए उन्हां दा भी धन्नवाद समूह यूपी दे संगतां दा भैणां दा धन्नवाद जिन्हां बहुत सारा माया दे के नवाजिया विरासती वालों का बहुत बहुत तुहानूं जिहड़े लखां संगतां नूं लाइव विखा रहे आ आओ सारिया साउंड वाले भी का धन्यवाद अगला समा सियाने सकत्तर साहब दसणगे सारिया संगत भुल चुक दी माफी ते फतेह गज के बुलायो वाहिगुरु जी का खालसा वाहिगुरु जी वाहिगुरु जी की फतेह फतेह।